ਇੱਕ ਮਨ ਪੁਰਖ ਤੇ ਆਏ ਬਰਦਾਤਾ ਸੰਤ ਸਹਾਰ ਸਦਾ ਵਿਖਿਆਤਾ ਤਾਸ ਚਰਨ ਲੈ ਹਿਰਦੈ ਬਸਾਵੋ ਤਉ ਪਰਮ ਗੁਰੂ ਨਾਨਕ ਗੁਣ ਗਾਵੋ ਗਾਵਹੁ ਗੁਣ ਪਰਮ ਗੁਰੂ ਸੁਖ ਸਾਗਰ ਦੁਰਤ ਨਿਵਾਰਨ ਸ਼ਬਦ ਸਰੈ ਗਾਵਹਿ ਗੰਭੀਰ ਤੀਰ ਮਤ ਸਾਗਰ ਜੋਗੀ ਜੰਗਮ ਧਿਆਨ ਤਰੈ ਗਾਵਹਿ ਇੰਦਰਾਦ ਭਗਤ ਪ੍ਰਹਿਲਾਦਕ ਆਤਮ ਰਸ ਜਿਨ ਜਾਣਿਓ ਕਬ ਕਲ ਸੋ ਜਸ ਗਾਵੋ ਗੁਰੂ ਨਾਨਕ ਰਾਜ ਜੋਗ ਜਿਨ ਮਾਣਿਓ ਜਦ ਜਾਏ ਬਾਬੇ ਆਦਮ ਦੇ ਇਨਸਾਨ ਸਭੇ ਹੈਵਾਨ ਬਣੇ ਧਰਮਾਂ ਦੇ ਪੈਰੂ ਖੁਦ ਗਰਜੀ ਜਦ ਪਬਲਿਕ ਲਈ ਸ਼ੈਤਾਨ ਬਣੇ ਤਦ ਚੜਿਆ ਚੰਨ ਤਲਵੰਡੀ ਸੀ ਚੁੱਕ ਜਿਸਨੇ ਅੰਧ ਗੁਬਾਰ ਲਿਆ ਦੇ ਸੀਤਲ ਰਿਸ਼ਮਾ ਬਾਬੇ ਨੇ ਸੀ ਜਗਤ ਜਲੰਦਾ ਠਾਰ ਲਿਆ ਕੱਤਕ ਦੀ ਪੂਰਨ ਮਾਛੀ ਦੀ ਜਦ ਰਾਤ ਢਲੀ ਦੋ ਖੜੀਆਂ ਸੀ ਕਾਲੂ ਦੇ ਵਿਹੜੇ ਅੰਬਰ ਚੋਂ ਫੁੱਲਾਂ ਦੀਆਂ ਲੱਗੀਆਂ ਚੜੀਆਂ ਸੀ ਧੰਨ ਮਾਤ੍ਰਿਪਤਾ ਹੈ ਪਰੀਆਂ ਨੇ ਚੁੱਕ ਚੁੱਕ ਕੇ ਸਾਧ ਉਚਾਰ ਲਿਆ ਦੇ ਸੀਤਲ ਰਿਸ਼ਮਾ ਬਾਬੇ ਨੇ ਸੀ ਜਗਤ ਜਲੰਦਾ ਠਾਰ ਲਿਆ ਪਾਦਰਸ਼ ਦੌਲਤਾਂ ਕਹਿ ਉੱਠੀ ਇਨਸਾਨ ਨਹੀਂ ਭਗਵਾਨ ਦਿਸੇ ਟੇਵਾ ਕੀ ਬਣਨਾ ਸ਼ਿਵਰ ਦਾ ਪੰਡਿਤ ਹਰਦਿਆਲ ਹਰਾਨ ਦਿਸੇ ਹੋ ਕਿਤੇ ਜੰਜੂ ਪਾਉਣੇ ਪਾਉਂਦੇ ਨੇ ਕਿਤੇ ਜੰਜੂ ਪਾਉਣੇ ਪਾਉਂਦੇ ਨੇ ਸਦੀਆਂ ਦਾ ਪਰਮ ਨਵਾਰ ਲਿਆ ਦੇ ਸੀਤਲ ਰਿਸ਼ਮਾ ਬਾਬੇ ਨੇ ਸੀ ਜਗਤ ਜਲੰਦਾ ਠਾਰ ਲਿਆ ਕਿਤੇ ਗਿਆਨ ਅਲਫ ਦਾ ਪੁੱਛ ਰਿਹਾ ਜਦ ਵਿੱਚ ਮਦਰਸੇ ਤੱਕਿਆ ਸੀ ਥਨ ਥਨ ਨਾਨਕ ਸੀ ਹੋ ਉੱਠੀ ਜਦ ਮੁੱਖ ਸ਼ਰਪ ਨੇ ਟਕਿਆ ਸੀ ਕਿਤੇ ਸੱਚ ਵਪਾਰੀ ਬਣ ਕੇ ਤੇ ਸੰਤਾਂ ਲਈ ਖੋਲ ਭੰਡਾਰ ਲਿਆ ਦੇ ਸੀਤਲ ਰਿਸ਼ਮਾ ਬਾਬੇ ਨੇ ਸੀ ਜਗਤ ਜਲੰਦਾ ਠਾਰ ਲਿਆ ਉਹ ਫਿਰ ਵਿੱਚ ਮਸੀਤੇ ਬਾਬਾ ਜੀ ਫਿਰ ਵਿੱਚ ਮਸੀਤੇ ਬਾਬਾ ਜੀ ਗੁਦ ਗਏ ਸੀ ਪੜਨ ਨਮਾਜ਼ਾਂ ਨੂੰ ਬੇਤਾਲੇ ਵੀ ਗੁਰ ਜਾਣ ਗਏ ਸੁਰ ਕੀਤਾ ਜਾਂ ਦਿਲ ਸਾਜਾਂ ਨੂੰ ਮਨ ਸੁਰਤਾ ਦਾ ਹੈ ਪਾਕ ਗੁਰੂ ਕਾਜੀ ਨੇ ਸੱਚ ਪੁਕਾਰ ਲਿਆ ਦੇ ਸੀਤਲ ਰਿਸ਼ਮਾ ਬਾਬੇ ਨੇ ਸੀ ਜਗਤ ਜਲੰਦਾ ਠਾਰ ਲਿਆ ਲਾਲੋ ਦੀ ਕੁੱਲੀ ਜਾ ਬੈਠਾ ਮੂੰਹ ਲਾਇਆ ਨਹੀਂ ਹੰਕਾਰੀ ਨੂੰ ਦੋ ਹੱਥੀ ਪਗੜੇ ਪੱਖ ਦੋਏ ਜਗ ਡਿਠਾ ਉਸ ਅਵਤਾਰੀ ਨੂੰ ਇੱਕ ਲਹੂ ਤੇ ਦੂਜੇ ਅੰਮ੍ਰਿਤ ਚੋ ਸੀ ਕਿਰਤੀ ਨੂੰ ਸਤਕਾਰ ਲਿਆ ਦੇ ਸੀਤਲ ਰਿਸ਼ਮਾ ਬਾਬੇ ਨੇ ਸੀ ਜਗਤ ਜਲੰਦਾ ਠਾਰ ਲਿਆ ਉਹ ਕੋਈ ਠੱਗ ਤੋਂ ਬਣ ਗਿਆ ਸੱਜਣ ਸੀ ਕੋਈ ਠੱਗ ਤੋਂ ਬਣ ਗਿਆ ਸੱਜਣ ਸੀ ਜਦ ਨੈਣ ਮਲਾਏ ਜੋ ਜੀ ਨੇ ਸੱਚ ਕਹਿਣ ਭੂਮੀਆਂ ਰੁਕਿਆ ਨਾ ਜੋ ਸਬਕ ਸਿਖਾਏ ਚੋਜੀ ਨੇ ਕਿਤੇ ਕੁਆੜ ਖੋਲ ਤੇ ਰਾਕਸ਼ ਦੇ ਮਰਦਾਨਾ ਬਿਰਧ ਸਵਾਰ ਲਿਆ ਦੇ ਸੀਤਲ ਰਿਸ਼ਮਾ ਬਾਬੇ ਨੇ ਸੀ ਜਗਤ ਜਲੰਦਾ ਠਾਰ ਲਿਆ ਕਬਰਾਂ ਚੋਂ ਦਮੜੇ ਕੱਢੇ ਜੋ ਕਾਰੂ ਨੂੰ ਸੂਈ ਫੜਾਈ ਜਾਂ ਮੈਂ ਕੈਸੇ ਦੇ ਦੂੰ ਦਰਗਾਹ ਚ ਸੀ ਹੋਹਿਤ ਮਾਗੇ ਆਈ ਜਾ ਫਿਰ ਗੰਜ ਖੜਨ ਲਈ ਨਾਲ ਉਹਨੇ ਫਿਰ ਗੰਜ ਖੜਨ ਲਈ ਨਾਲ ਉਹਨੇ ਬਾਬੇ ਤੋਂ ਭੇਦ ਨਖਾਰ ਲਿਆ ਦੇ
ਸੀਤਲ ਰਿਸ਼ਮਾ ਬਾਬੇ ਨੇ ਸੀ ਜਗਤ ਜਲਨ ਦਾ ਠਾਰ ਲਿਆ। ਅੱਲਾ ਦੇ ਘਰ ਵੱਲ ਪੈਰ ਦਿਸੇ ਬਾਬੇ ਦੇ ਕਿਤੇ ਮਲਾਣੇ ਨੂੰ ਬਸ ਕੀ ਫਿਰ ਪਾਉਂਦਾ ਮੱਕਾ ਹੀ ਦਿਸਿਆ ਸੀ ਅੰਦੇ ਲਾਣੇ ਨੂੰ। ਬਾਬਾ ਕੇ ਦਿਲ ਹੀ ਮੱਕਾ ਹੈ ਹੋ ਪਾਕ ਜਨਮ ਕਿਉਂ ਹਾਰ ਲਿਆ ਦੇ ਸੀਤਲ ਰਿਸ਼ਮਾ ਬਾਬੇ ਨੇ ਸੀ ਜਗਤ ਜਲਨ ਦਾ ਠਾਰ ਲਿਆ। ਉਹ ਕਿਤੇ ਕਾਜੀ ਬਿਪੁਰ ਸਿੱਧ ਵਾਲੀ ਕਿਤੇ ਯਾਦੂ ਗਰਵੀ ਹਰ ਗਏ ਸੀ ਮੱਛ ਕੱਛ ਤੇ ਪੰਛੀ ਪਸ਼ੂ ਤਰੇ ਜੋ ਜੋ ਵੀ ਦਰਸ਼ਨ ਕਰ ਗਏ ਸੀ। ਸੰਗੀਤ ਅਲਾਹੀ ਕੀਰਤ ਸੁਣ ਸੰਗੀਤ ਅਲਾਹੀ ਕੀਰਤ ਸੁਣ ਲੱਖਾਂ ਨੇ ਜਨਮ ਸਵਾਰ ਲਿਆ ਦੇ ਸੀਤਲ ਰਿਸ਼ਮਾ ਬਾਬੇ ਨੇ ਸੀ ਜਗਤ ਜਲਨ ਦਾ ਠਾਰ ਲਿਆ। ਨੌਖੰਡ ਧਰਤੀ ਦਾ ਚੱਕਰ ਲਾਦਰ ਸਾਗੈ ਨੂਰ ਖੁਦਾਈ ਸਭ ਹੋ ਮਸਤ ਦਵਾਨੇ ਪੂਜ ਰਹੇ ਪੰਡਿਤ ਮੁੱਲਾ ਈਸਾਈ ਸਭ। ਗੁਰੂ ਨਾਨਕ ਸੁਣਿਆ ਪੇਖਿਆ ਜਿਨੇ ਉਸ ਗੇੜ ਚੁਰਾਸੀ ਟਾਰ ਲਿਆ ਦੇ ਸੀਤਲ ਰਿਸ਼ਮਾ ਬਾਬੇ ਨੇ ਸੀ ਜਗਤ ਜਲਨ ਦਾ ਠਾਰ ਲਿਆ। ਕਲਯੁਗ ਬਾਬੇ ਤਾਰਿਆ ਜਗਤ ਗੁਰੂ ਨਾਨਕ ਦੁਨੀਆਂ ਨੂੰ ਤਾਰਨ ਵਾਲੇ ਪਾਤਸ਼ਾਹ ਨੇ ਤੀਜੇ ਸਰੂਪ ਵਿੱਚ ਸ੍ਰੀ ਗੋਇੰਦਵਾਲ ਸਾਹਿਬ ਮਨੁੱਖਤਾ ਦੀ ਕਲਿਆਣ ਲਈ 84 ਕੱਟ ਬੌਲੀ ਸਾਹਿਬ ਸਿੱਖ ਜਗਤ ਦਾ ਪਹਿਲਾ ਤੀਰਥ ਰਚਿਆ ਜਿੱਥੇ ਸਿੱਖ ਕੌਮ ਦੋ ਗੁਰਪੁਰਬ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ 450 ਸਾਲਾ ਗੁਰਗੱਦੀ ਦਿਵਸ ਅਤੇ ਗੁਰੂ ਅਮਰਦਾਸ ਮਹਾਰਾਜ ਜੀ ਦਾ ਜੋਤੀ ਜੋਤ ਸਮਾਉਣ ਦਾ ਗੁਰਪੁਰਬ ਮਨਾ ਰਹੀ ਹੈ। ਉਸ ਧਰਤੀ ਤੋਂ ਹੀ ਆਨੰਦ ਸਾਹਿਬ ਦੀ ਪ੍ਰਗਟ ਹੋਈ ਬਾਣੀ ਨੂੰ ਖਾਲਸੇ ਦੀ ਸਿਰਜਣਾ ਸਮੇਂ ਕਲਗੀਧਰ ਪਾਤਸ਼ਾਹ ਜੀ ਨੇ ਸੰਪੂਰਨਤਾ ਸਮੇਂ ਵਰਤਿਆ ਅਤੇ ਖਾਲਸੇ ਨੂੰ ਫਤਿਹ ਬੁਲਾਈ ਸੀ। ਆਓ ਯਾਤਰਾ ਸਫਲ ਕਰਨ ਲਈ ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦੀਵਾਨ ਵਿੱਚ ਆਪ ਜੀ ਦੀ ਸੇਵਾ ਵਿੱਚ ਕਵੀਸ਼ਰ ਲਖਮੀਰ ਸਿੰਘ ਮਸਤ ਕਾਹਲਵਾਂ ਤਰਨ ਤਾਰਨ ਵਾਲਿਆਂ ਦਾ ਜਥਾ ਜਸਵੰਤ ਸਿੰਘ ਕਰਮੂਵਾਲਾ ਅਤੇ ਨਿਸ਼ਾਨ ਸਿੰਘ ਮੱਲੀ ਹਾਜ਼ਰ ਨੇ। ਆਓ ਇੱਕ ਵਾਰੀ ਪੰਛੀ ਝਾਤ ਪਾਈਏ ਗੋਇੰਦਵਾਲ ਸਾਹਿਬ ਜੀ ਦੀ ਪਵਿੱਤਰ ਧਰਤੀ 'ਤੇ ਕਿਉਂਕਿ ਦੁਨੀਆ ਤੀਰਥਾਂ ਨਾਲ ਜੁੜੀ ਹੈ ਅਤੇ ਹਰ ਮਜ਼ਹਬ ਦਾ ਤੀਰਥ ਆਪਣੇ ਧਰਮ ਨਾਲ ਮਜ਼ਹਬ ਨਾਲ ਕੇਂਦਰਿਤ ਹੈ। ਵਿਸ਼ਵ ਵਿੱਚ ਜੇ 84 ਕੱਟੇ ਜਾਣ ਵਾਲਾ ਕੋਈ ਤੀਰਥ ਨਿਆਰਾ ਹੈ ਤਾਂ ਉਹ ਹੈ ਗੋਇੰਦਵਾਲ ਸਾਹਿਬ ਜਿੱਥੇ ਇਹ ਅਰਧ ਸ਼ਤਾਬਦੀ ਮਨਾਈ ਜਾ ਰਹੀ ਹੈ। ਆਓ ਉਸ ਪਵਿੱਤਰਤਾ ਨੂੰ ਨਮਸਕਾਰ ਇਹਨਾਂ ਸ਼ਬਦਾਂ ਵਿੱਚ ਇਉਂ ਕੀਤੀ ਜਾ ਰਹੀ ਹੈ। ਜੱਗ ਵਿੱਚ ਇੱਕੋ ਤੀਰਥ ਨਿਆਰਾ ਬੌਲੀ ਸਾਹਿਬ ਗੋਇੰਦਵਾਲ ਜੋ ਜੱਗ ਵਿੱਚ ਇੱਕੋ ਤੀਰਥ ਨਿਆਰਾ ਬੌਲੀ ਸਾਹਿਬ ਗੋਇੰਦਵਾਲ ਜੋ ਸਿੱਖੀ ਵਾਲੇ ਤੁਰੇ ਸਾਹਿਬ ਗੋਇੰਦਵਾਲ ਨੂੰ ਸਿੱਖੀ ਵਾਲੇ ਤੁਰੇ ਸਾਹਿਬ ਗੋਇੰਦਵਾਲ ਨੂੰ ਗੋਬਿੰਦਪੁਰੀ ਇਹਦੀ ਉਪਮਾ ਕਮਾਲ ਨੂੰ ਗੋਬਿੰਦਪੁਰੀ ਇਹਦੀ ਉਪਮਾ ਕਮਾਲ ਨੂੰ ਹਮ ਨਾਉਂਦੇ 450 ਸਾਲ ਨੂੰ ਹਮ ਨਾਉਂਦੇ 450 ਸਾਲ ਨੂੰ ਤੀਜੇ ਚੌਥੇ ਗੁਰੂ ਪੁਰਬ ਪਿਆਰਾ ਬੌਲੀ ਸਾਹਿਬ ਗੋਇੰਦਵਾਲ ਜੋ ਜੱਗ ਵਿੱਚ ਇੱਕੋ ਤੀਰਥ ਨਿਆਰਾ ਬੌਲੀ ਸਾਹਿਬ ਗੋਇੰਦਵਾਲ ਜੋ ਗੁਰੂ ਨਾਨਕ ਜੀ ਸਾਰਾ ਜੱਗ ਤਾਰਿਆ ਗੁਰੂ ਨਾਨਕ ਜੀ ਸਾਰਾ ਜੱਗ ਤਾਰਿਆ ਤੀਜੇ ਰੂਪ ਕੀਤਾ ਵੱਡਾ ਉਪਕਾਰਿਆ ਤੀਜੇ ਰੂਪ ਕੀਤਾ ਵੱਡਾ ਉਪਕਾਰਿਆ ਮਾਝੇ ਵਿੱਚ ਐਸਾ ਤੀਰਥ ਸ਼ਿੰਗਾਰਿਆ ਮਾਝੇ ਵਿੱਚ ਐਸਾ ਤੀਰਥ ਸ਼ਿੰਗਾਰਿਆ ਵਿੱਚ ਐਸਾ ਤੀਰਥ ਸ਼ਿੰਗਾਰਿਆ ਕੀਤਾ ਭਵ ਜਲੋ ਪਾਰੀ ਉਤਾਰਾ ਬੌਲੀ ਸਾਹਿਬ ਗੋਇੰਦਵਾਲ ਜੋ ਜੱਗ ਵਿੱਚ ਇੱਕੋ ਤੀਰਥ ਨਿਆਰਾ ਬੌਲੀ ਸਾਹਿਬ ਗੋਇੰਦਵਾਲ ਜੋ ਦੂਰੀ ਜੱਗ ਨਾਲੋਂ ਰੱਬ ਦੀ 84 ਹੈ ਦੂਰੀ ਜੱਗ ਨਾਲੋਂ ਰੱਬ
ਬਦੀ ਚਰਾਸੀ ਹੈ, ਜਨਮ ਮਰਨ ਜਮਾ ਵਾਲੀ ਫਾਸੀ ਹੈ, ਜਨਮ ਮਰਨ ਜਮਾ ਵਾਲੀ ਫਾਸੀ ਹੈ, ਚੁਰਾਸੀ ਪੌੜੀਆਂ ਤੇ ਜਾਪ ਹੀ ਖਲਾਸੀ ਹੈ, ਚੁਰਾਸੀ ਪੌੜੀਆਂ ਤੇ ਜਾਪ ਹੀ ਖਲਾਸੀ ਹੈ, ਪੌੜੀਆਂ ਤੇ ਜਾਪ ਹੀ ਖਲਾਸੀ ਹੈ, ਪੱਲੇ ਪਾਤਸ਼ਾਹ ਕਮਾਇਆ ਭਲਾ ਪਾਰਾ, ਬੋਲੀ ਸਾਹਿਬ ਗੋਇੰਦਵਾਲ ਜੋ ਜੱਗ ਵਿੱਚ ਇੱਕੋ ਤੀਰਥ ਨਿਆਰਾ, ਬੋਲੀ ਸਾਹਿਬ ਗੋਇੰਦਵਾਲ ਜੋ ਬ੍ਰਹਮ ਗਿਆਨੀ ਬਾਬੇ ਬੁੱਢੇ ਟੱਪ ਲਾਇਆ ਏ, ਬ੍ਰਹਮ ਗਿਆਨੀ ਬਾਬੇ ਬੁੱਢੇ ਟੱਪ ਲਾਇਆ ਏ, ਬ੍ਰਹਮ ਗਿਆਨੀ ਬਾਬੇ ਬੁੱਢੇ ਟੱਪ ਲਾਇਆ ਏ, ਰੱਬੀ ਰੂਹਾਂ ਸੱਚੀ ਸੇਵਾ ਨੂੰ ਕਮਾਇਆ ਏ, ਰੱਬੀ ਰੂਹਾਂ ਸੱਚੀ ਸੇਵਾ ਨੂੰ ਕਮਾਇਆ ਏ, ਜੇਠਾ ਜੀ ਨੇ ਸੇਵਾ ਨਾਮ ਰੰਗ ਪਾਇਆ ਏ, ਜੇਠਾ ਜੀ ਨੇ ਸੇਵਾ ਨਾਮ ਰੰਗ ਪਾਇਆ ਏ, ਰਾਮਦਾਸ ਗੁਰੂ ਜੱਗ ਸਤਕਾਰਾ, ਬੋਲੀ ਸਾਹਿਬ ਗੋਇੰਦਵਾਲ ਜੋ ਜੱਗ ਵਿੱਚ ਇੱਕੋ ਤੀਰਥ ਨਿਆਰਾ, ਬੋਲੀ ਸਾਹਿਬ ਗੋਇੰਦਵਾਲ ਜੋ ਅੰਧ ਵਿੱਚ ਇੱਥੇ ਦਿੱਤਾ ਪ੍ਰਕਾਸ਼ ਹੈ, ਅੰਧ ਵਿੱਚ ਇੱਥੇ ਦਿੱਤਾ ਪ੍ਰਕਾਸ਼ ਹੈ, ਸਤੀ ਸਾੜ ਨਾਨੀ ਬੀਰੋਂ ਅਹਿਸਾਸ ਹੈ, ਸਤੀ ਸਾੜ ਨਾਨੀ ਬੀਰੋਂ ਅਹਿਸਾਸ ਹੈ, ਕੁੰਡ ਨਹੀਂ ਸ਼ਰਮ ਔਰਤ ਲਿਖਾਸ ਹੈ, ਕੁੰਡ ਨਹੀਂ ਸ਼ਰਮ ਔਰਤ ਲਿਖਾਸ ਹੈ, ਵਹਿਮ ਨਹੀਂ ਵਿਸ਼ਵਾਸ ਗਿਆਨ ਚਤਾਰਾ, ਬੋਲੀ ਸਾਹਿਬ ਗੋਇੰਦਵਾਲ ਜੋ ਜੱਗ ਵਿੱਚ ਇੱਕੋ ਤੀਰਥ ਨਿਆਰਾ, ਬੋਲੀ ਸਾਹਿਬ ਗੋਇੰਦਵਾਲ ਜੋ ਸ਼ਹਿਨ ਸ਼ਾਹੇ ਹਿੰਦ ਅਕਬਰ ਆਇਆ ਸੀ, ਸ਼ਹਿਨ ਸ਼ਾਹੇ ਹਿੰਦ ਅਕਬਰ ਆਇਆ ਸੀ, ਗੁਰਾ ਸੰਗਤ ਪੰਗਤ ਫਰਮਾਇਆ ਸੀ, ਗੁਰਾ ਸੰਗਤ ਪੰਗਤ ਫਰਮਾਇਆ ਸੀ, ਜਾਂ ਗਰੀਬਾਂ ਚੋ ਲੰਗਰ ਸ਼ਾਹ ਨੇ ਪਾਇਆ ਸੀ, ਜਾਂ ਗਰੀਬਾਂ ਚੋ ਲੰਗਰ ਸ਼ਾਹ ਨੇ ਪਾਇਆ ਸੀ, ਗਰੀਬਾਂ ਚੋ ਲੰਗਰ ਸ਼ਾਹ ਨੇ ਪਾਇਆ ਸੀ, ਹੋਮੇ ਵਾਲਾ ਹੋ ਗਿਆ ਸੀ ਨਿਸਤਾਰਾ, ਬੋਲੀ ਸਾਹਿਬ ਗੋਇੰਦਵਾਲ ਜੋ ਜੱਗ ਵਿੱਚ ਇੱਕੋ ਤੀਰਥ ਨਿਆਰਾ, ਬੋਲੀ ਸਾਹਿਬ ਗੋਇੰਦਵਾਲ ਜੋ ਸੋਭਾ ਗੁਰੂ ਦੀ ਗੁਰੂ ਨੂੰ ਬਾਣ ਆਵੇ ਜੀ, ਸੋਭਾ ਗੁਰੂ ਦੀ ਗੁਰੂ ਨੂੰ ਬਾਣ ਆਵੇ ਜੀ, ਇੱਥੇ ਜੇਠਾ ਚੌਥੀ ਪਾਤਸ਼ਾਹੀ ਪਾਵੇ ਜੀ, ਇੱਥੇ ਜੇਠਾ ਚੌਥੀ ਪਾਤਸ਼ਾਹੀ ਪਾਵੇ ਜੀ, ਪੱਲਾ ਗੁਰੂ ਜੋਤੀ ਜੋਤ ਚ ਸਮਾਵੇ ਜੀ, ਪੱਲਾ ਗੁਰੂ ਜੋਤੀ ਜੋਤ ਚ ਸਮਾਵੇ ਜੀ, ਪੱਲਾ ਗੁਰੂ ਜੋਤੀ ਜੋਤ ਚ ਸਮਾਵੇ ਜੀ, ਗੋਬਿੰਦਪੁਰੀ ਕਾਹੇ ਮਸਤਾ ਪੁਕਾਰਾ, ਬੋਲੀ ਸਾਹਿਬ ਗੋਇੰਦਵਾਲ ਜੋ ਜੱਗ ਵਿੱਚ ਇੱਕੋ ਤੀਰਥ ਨਿਆਰਾ, ਬੋਲੀ ਸਾਹਿਬ ਗੋਇੰਦਵਾਲ ਜੋ ਸਿੱਖ ਦਾ ਜੀਵਨ ਹੈ ਗੁਰੂ ਦੇ ਹੁਕਮ ਨੂੰ ਸਮਰਪਿਤ ਚੱਲਣਾ, ਅਤੇ ਗੁਰੂ ਦਾ ਹੀ ਸਰੂਪ ਗੁਰੂ ਦੇ ਪਿਆਰੇ ਨੇ। ਇਹ ਕਵਿਤਾ ਦਾਸ ਨੇ ਤਾਂ ਅੱਗੇ ਪੜ੍ਹੀ ਹੈ, ਮੇਰੇ ਬਹੁਤ ਹੀ ਮੁਹੱਬਤ ਵਾਲੇ ਸੱਜਣ ਕਵੀਸ਼ਰ ਸੁਰਜੀਤ ਸਿੰਘ ਮਾਹਲ ਨੰਗਲ, ਜਿਹੜੇ ਕਹਿੰਦੇ ਸੀ ਮਸਤ ਜੀ ਡਰੋ ਨਾ, ਕਿਉਂਕਿ ਮੈਨੂੰ ਡਾਕਟਰ ਨੇ ਰੋਕਿਆ ਵੈਸੇ ਵੀ ਜ਼ੋਰ ਲਾ ਕੇ ਨਹੀਂ ਬੋਲਣਾ। ਉਹ ਕਹਿੰਦਾ ਸੀ ਭਰਾ ਮੇਰਾ ਵੀ ਮੈਂ ਕਰੂੰ ਅਰਦਾਸ ਅਤੇ ਕਵਿਤਾ ਇੱਕ ਜ਼ਰੂਰ ਐਰਕੀ ਰਿਕਾਰਡ ਕਰਨੀ ਹੈ, ਅਤੇ ਇੱਕ ਮੇਰੇ ਲਾਡਲੇ ਸ਼ਗਿਰਦ ਨਿੱਕੇ ਦੀ ਸਿਫਾਰਿਸ਼ ਸੀ ਮੱਲੀ ਦੀ, ਇਸ ਵਾਸਤੇ ਦਾਸ ਨੇ ਕਵਿਤਾ ਨਾਲ ਬੋਲੀ ਹੈ। ਹੁਣ ਜੋੜੀ ਸੁਣੋ, ਜਿਹੜੀ ਜੋੜੀ ਨੂੰ ਗੋਲਡਨ ਜੋੜੀ ਅੱਜ ਦੀ ਕਵੀਸ਼ਰੀ ਵਿੱਚ ਮੰਨਿਆ ਜਾਂਦਾ ਹੈ, ਉਹਨਾਂ ਦੀਆਂ ਮਿੱਠੀਆਂ ਸੁਰਾਂ ਵਿੱਚ ਬਾਕੀ ਸੇਵਾ ਸਾਰੀ ਚੱਲੇਗੀ ਇਸ ਮਜ਼ਮੂਨ ਦੀ। ਤੋ ਸੁਣੋ, ਸ੍ਰੀ ਬੋਲੀ ਸਾਹਿਬ ਇੱਕੋ ਇੱਕ ਦੁਨੀਆ ਦਾ 84 ਕੱਟਣ ਵਾਲਾ ਤੀਰਥ ਹੈ, ਕਿਉਂਕਿ ਹਰ ਧਰਮ ਦਾ ਹਰ ਮਜ਼ਹਬ ਦਾ ਆਪਣਾ ਦਾਇਰਾ ਹੈ, ਇੱਕ ਸਥਾਨ ਨੂੰ ਪੂਜਣ ਵਾਲੇ ਦੂਜੇ ਸਥਾਨ ਨੂੰ ਨਹੀਂ ਪੂਜ ਸਕਦੇ। ਇੱਕੋ ਇੱਕ 84 ਕੱਟੇ ਜਾਣ ਵਾਲਾ ਤੀਰਥ ਹੈ, ਜਿਹਦੀ ਰਹਿਮਤ ਗੁਰੂ ਅਮਰਦਾਸ ਮਹਾਰਾਜ ਜੀ ਨੇ ਕੀਤੀ ਹੈ। ਉਹਦੇ ਨਾਲ ਕੇਂਦਰਤ ਆਪਾਂ ਪਵਿੱਤਰ ਗੁਰਬਾਣੀ ਦੀ ਰੋਸ਼ਨੀ ਵਿੱਚ ਇਤਿਹਾਸ ਦਾ ਰਸ ਪ੍ਰਾਪਤ ਕਰਨਾ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਇਸ ਧਰਤੀ 'ਤੇ ਗੁਰੂ ਅੰਗਦ ਸਾਹਿਬ ਦਾ ਹੁਕਮ ਮੰਨ ਕੇ ਆਏ, ਅਤੇ ਜਿਨ੍ਹਾਂ ਨੂੰ 12 ਸਾਲ ਦੀ ਉਮਰ ਤੋਂ ਬਾਬਾ ਬੁੱਢਾ ਦੀ ਅਸੀਸ ਤੁਰਦਰਗਾਹ ਤੋਂ ਗੁਰੂ ਨਾਨਕ ਦੇਵ ਜੀ ਦੀ ਰਸਨਾ ਤੋਂ ਪ੍ਰਾਪਤ ਹੋਈ,
ਉਹਨਾਂ ਨੂੰ ਉਹਨਾਂ ਨੇ ਅਰਜ਼ ਕੀਤੀ। ਸ਼ੁਭ ਦਿਨ ਸੀ 5 ਸਤੰਬਰ, ਜਿਸ ਦਿਨ ਅਸੂਵਦੀ ਦਸਵੀਂ ਵਾਲੇ ਦਿਨ, ਜਿਸ ਦਿਨ ਗੁਰੂ ਨਾਨਕ ਸਾਹਿਬ ਜੀ ਅਕਾਲ ਪਿਆਨਾ ਕਰ ਗਏ ਸਨ, ਉਸ ਦਿਨ 'ਤੇ ਬਾਬਾ ਬੁੱਢਾ ਸਾਹਿਬ ਜੀ ਦੇ ਕਰ ਕਮਲਾਂ ਤੋਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਸੰਗਤ ਦੇ ਵੱਡੇ ਇਕੱਠ ਦੇ ਹੁੰਦਿਆਂ ਉਸ 84 ਕੱਟ ਬੌਲੀ ਸਾਹਿਬ ਦੀ ਸੇਵਾ ਨੂੰ ਇਉਂ ਸ਼ੁਰੂ ਕਰ ਦਿੱਤਾ। ਤੀਜੇ ਗੁਰੂ ਅਮਰਦਾਸ ਜੀ ਸੰਗਤਾਂ ਨੂੰ ਸੱਦ ਪਾਸ ਜੀ, ਸੋਚੀ ਵਿਚਾਰ ਖਾਸ ਜੀ, ਕਰਦੇ ਤਿਆਰੇ ਜੀ, ਬੌਲੀ ਦਾ ਤੀਰਥ ਰਚਦੇ ਤੀਜੇ ਗੁਰੂ ਪਿਆਰੇ ਜੀ, ਸਿੱਖੀ ਦਾ ਤੀਰਥ ਪਹਿਲਾ। ਜਿਸ ਦਿਨ ਗੁਰੂ ਨਾਨਕ ਪਿਆਰੇ ਸਣਦੇ ਸੱਚਖੰਡ ਪਧਾਰੇ, ਉਸੇ ਦਿਨ ਕਰੇ ਤਿਆਰੇ ਲੱਗੇ ਜਗਾਉਣ ਕਲਾ, ਪੱਲੇ ਗੁਰੂ ਅਮਰਦਾਸ ਜੀ ਲੱਗੇ ਕਮਾਉਣ ਪਲਾ, ਠਾਰਨ ਲਈ ਜਗਤ ਜਲੰਦਾ। ਸੰਗਤਾਂ ਦਾ ਜੁੜਿਆ ਮੇਲਾ, ਟਾਈਮ ਸੀ ਅੰਮ੍ਰਿਤ ਵੇਲਾ, ਸੰਗਤਾਂ ਦਾ ਜੁੜਿਆ ਮੇਲਾ, ਟਾਈਮ ਸੀ ਅੰਮ੍ਰਿਤ ਵੇਲਾ, ਪਰਮਾ ਦਾ ਕੱਟ ਚ ਮੇਲਾ, ਕਰਦੇ ਨਤਾਰੇ ਜੀ, ਬੌਲੀ ਦਾ ਤੀਰਥ ਰਚਦੇ ਤੀਜੇ ਗੁਰੂ ਪਿਆਰੇ ਜੀ, ਸਿੱਖੀ ਦਾ ਤੀਰਥ ਪਹਿਲਾ। ਜਿਸ ਨੂੰ ਗੁਰੂ ਨਾਨਕ ਸਵਾਰਿਆ, ਕਾਕੇ ਤੋਂ ਬੁੱਢਾ ਪੁਕਾਰਿਆ, ਉਸੇ ਨੂੰ ਗਿਆ ਸਤਕਾਰਿਆ, ਸੰਗਤ ਚੋਂ ਲਿਆ ਬੁਲਾ, ਪੱਲੇ ਗੁਰੂ ਅਮਰਦਾਸ ਜੀ ਲੱਗੇ ਕਮਾਉਣ ਪਲਾ, ਠਾਰਨ ਲਈ ਜਗਤ ਜਲੰਦਾ। ਸਤਿਗੁਰ ਦੀ ਆਗਿਆ ਪਾ ਗੇ, ਵਾਹਿਗੁਰੂ ਦਿਲੀ ਤਿਆਗੇ, ਬਾਬਾ ਬੁੱਢਾ ਜੀ ਤਾਗੇ, ਟੱਪੇ ਫਿਰ ਮਾਰੇ ਜੀ, ਬੌਲੀ ਦਾ ਤੀਰਥ ਰਜਦੇ ਤੀਜੇ ਗੁਰੂ ਪਿਆਰੇ ਜੀ, ਸਿੱਖੀ ਦਾ ਤੀਰਥ ਪਹਿਲਾ। ਉਹ ਸੰਗਤ ਜੋ ਖੜੀ ਹਜੂਰੇ ਤੇ, ਇੱਕ ਤਾਂ ਇੱਕ ਹੋ ਕੇ ਮੂਰੇ, ਸੰਗਤ ਜੋ ਖੜੀ ਹਜੂਰੇ ਇੱਕ ਤੋਂ ਇੱਕ ਹੋ ਕੇ ਮੂਰੇ, ਸੇਵਾ ਲਈ ਨਿਤਰੇ ਸੂਰੇ, ਦਿੱਤੀ ਸ਼ੁਭ ਕਾਰ ਚਲਾ, ਪੱਲੇ ਗੁਰੂ ਅਮਰਦਾਸ ਜੀ ਲੱਗੇ ਕਮਾਉਣ ਪਲਾ, ਠਾਰਨ ਲਈ ਜਗਤ ਜਲੰਦਾ। ਓ ਅੰਬਰਾਂ ਚੋਂ ਫੁੱਲ ਵਸਦੇ, ਤਕ ਤਕ ਕੇ ਦਿਓ ਤੇ ਹੱਸਦੇ, ਉਰੀ ਗੋਬਿੰਦ ਦੱਸਦੇ ਕਰ ਕਰ ਇਸ਼ਾਰੇ ਜੀ, ਬੌਲੀ ਦਾ ਤੀਰਥ ਰਚਦੇ ਤੀਜੇ ਗੁਰੂ ਪਿਆਰੇ ਜੀ, ਸਿੱਖੀ ਦਾ ਤੀਰਥ ਪਹਿਲਾ। ਹੋਈਆਂ ਸਭ ਜੈ ਜੈਕਾਰਾਂ, ਹਰ ਦਿਲ ਖਿੜੀਆਂ ਗੁਲਜ਼ਾਰਾਂ, ਹੋਈਆਂ ਸੁਰ ਪ੍ਰੇਮ ਸਤਾਰਾਂ, ਆਸਾਂ ਦੇ ਰਾਗ ਅਲਾ, ਪੱਲੇ ਗੁਰੂ ਅਮਰਦਾਸ ਜੀ ਲੱਗੇ ਕਮਾਉਣ ਪਲਾ, ਠਾਰਨ ਲਈ ਜਗਤ ਜਲੰਦਾ। ਉੱਤਮ ਸੁਗੰਧੀ ਮਿਲ ਗਈ, ਪਰਮਾ ਦੀ ਜੜ ਸੀ ਹਿੱਲ ਗਈ, ਜੋ ਸੀ ਅੰਧਿਆਰ ਜੀ, ਬੌਲੀ ਦਾ ਤੀਰਥ ਰਚਦੇ ਤੀਜੇ ਗੁਰੂ ਪਿਆਰੇ ਜੀ, ਸਿੱਖੀ ਦਾ ਤੀਰਥ ਪਹਿਲਾ। 53 ਅੰਦਰ ਮਸਤਾ ਸੀ 5 ਸਤੰਬਰ, ਰਚਿਆ ਗਿਆ ਸੇਵ ਸਵੰਬਰ, ਗਿਆਨ ਤਾ ਜੋਤ ਜਲਾ, ਪੱਲੇ ਗੁਰੂ ਅਮਰਦਾਸ ਜੀ ਲੱਗੇ ਕਮਾਉਣ ਪਲਾ, ਠਾਰਨ ਲਈ ਜਗਤ ਜਲੰਦਾ। ਸਿੱਖ ਜਗਤ ਵਿੱਚ ਸੇਵਾ ਦੀ ਬਹੁਤ ਸਿਮਰਨ ਦੇ ਨਾਲ ਮਹੱਤਤਾ ਹੈ। ਇੱਕ ਹੈ ਗੁਰੂ ਸੇਵਾ, ਜਿਹੜੀ ਗੁਰੂ ਦੀ ਸ਼ਖਸੀਅਤ ਸ਼ਖਸੀ ਰੂਪ ਵਿੱਚ ਸੇਵਾ ਕੀਤੀ ਜਾਂਦੀ ਹੈ। ਦੂਜੀ ਸੇਵਾ ਹੈ ਗੁਰੂ ਸਥਾਨਾਂ ਦੀ ਸੇਵਾ, ਜਿਹੜੀ ਸਦਾ ਚੱਲਦੀ ਰਹੇਗੀ 10 ਗੁਰੂਆਂ ਦੇ ਸਰੀਰਕ ਵਿਛੋੜੇ ਤੋਂ ਬਾਅਦ ਵੀ। ਉਹਦੀ ਆਰੰਭਤਾ ਗੋਇੰਦਵਾਲ ਸਾਹਿਬ ਵਿੱਚ ਬਾਬਾ ਬੁੱਢਾ ਸਾਹਿਬ ਜੀ ਦੇ ਟੱਪ ਨਾਲ ਸ਼ੁਰੂ ਹੋਈ। ਗੁਰੂ ਨਾਨਕ ਨੂੰ ਮੰਨਣ ਵਾਲੇ ਚੌਵਾਂ ਦਿਸ਼ਾਵਾਂ ਤੋਂ ਆਉਣ ਵਾਲੇ ਲੋਕਾਂ ਨੇ ਕਿਵੇਂ ਸੇਵਾ ਕੀਤੀ, ਉਹਨਾਂ ਸੇਵਾ ਕਰਨ ਵਾਲਿਆਂ ਵਿੱਚ ਵਿਸ਼ੇਸ਼ ਸ਼ਖਸੀਅਤਾਂ ਕੌਣ ਸਨ। ਦਰਿਆਓਂ ਪਾਰ ਸੁਲਤਾਨਪੁਰ ਦੇ ਨੇੜੇ, ਜਿੱਥੇ ਗੁਰੂ ਨਾਨਕ ਨੇ ਸਿੱਖੀ ਦਾ ਬੀਜ ਬੀਜਿਆ ਸੀ, ਪਿੰਡ ਡੱਲੇ ਤੋਂ ਭਾਈ ਗੁਰਦਾਸ ਕਹਿੰਦੇ ਨੇ 72 ਸਿੱਖ ਸੀ ਜਿਹੜੇ ਸੇਵਾ ਕਰਦੇ ਸੀ ਇੱਕੇ ਪਿੰਡ ਤੋਂ, ਏਡਾ ਭਾਗਾਂ ਵਾਲਾ ਉਹ ਡੱਲਾ ਪਿੰਡ ਹੈ, ਜਿੱਥੋਂ ਦੇ ਪਰਮਹੰਸ ਭਾਈ ਪਾਰੋ ਜੀ ਇੰਨੀ ਉੱਚ ਅਵਸਥਾ ਤੱਕ ਪਹੁੰਚੇ।
ਜਿੱਥੇ ਕੋਈ ਵਿਰਲਾ ਮਾਂ ਦਾ ਲਾਲ ਗੁਰੂ ਦੀ ਆਗਿਆ ਮੰਨ ਕੇ ਪਹੁੰਚਦਾ ਹੈ। ਸਚਨ ਸਾਜੀ ਉਹ ਮਾਲਵੇ ਦੀ ਧਰਤੀ 'ਚੋਂ ਆਏ, ਇੱਥੇ ਚਮਕੇ। ਮਾਈ ਸੇਵਾ ਕਾਬਲ ਤੋਂ ਆਈ, ਜਿਹਨੇ ਗੁਰੂ ਅਰਜਨ ਸਾਹਿਬ ਨਾਲ ਹਰਿਮੰਦਰ ਸਾਹਿਬ ਦੀ ਸੇਵਾ ਤੱਕ ਵੀ ਸੇਵਾ ਨਿਭਾਈ, ਜਿਹਦੇ ਨਾਂ ਦਾ ਮਾਈ ਸੇਵਾ ਦਾ ਬਾਜ਼ਾਰ ਗੁਰੂ ਅਰਜਨ ਸਾਹਿਬ ਨੇ ਬਣਾਇਆ, ਉਹ ਵੀ ਇੱਥੇ ਪਹਿਲਾਂ ਸੇਵਾ ਕਰਦੀ ਸੀ। ਸੁਣੋ ਦੁਨੀਆਂ ਦੇ ਸਾਹਮਣੇ ਅਲੌਕਿਕ ਤੀਰਥ ਦੀ ਸੇਵਾ ਕਰਕੇ ਕਿਵੇਂ ਪਰਮਨ ਸਲੋਕ ਇੱਥੋਂ ਬਣਦੇ ਰਹੇ, ਉਹ ਸੱਚ ਨੂੰ ਇਉਂ ਅਰਜ਼ ਕੀਤਾ ਜਾ ਰਿਹਾ। ਗੁਰਾਂ ਦਾ ਹੁਕਮ ਸੁਣ ਕੇ ਗੋਇੰਦ ਵਾਲ ਵੱਲੇ ਸੰਗਤਾਂ ਸੀ ਆਈਆਂ, ਸੇਵਾ ਹਿੱਤ ਸ਼ਰਧਾ ਨਾ ਭੇਟਾ ਗੁਰੂ ਘਰ ਵਾਸਤੇ ਲੈ ਆਈਆਂ। ਮਾਇਆ ਦੇ ਕੇ ਸਤ ਗੁਰਾਂ ਨੂੰ ਹੈ ਸੀ ਰਸ ਤਾਂ ਲੰਗਰ ਵਿੱਚ ਪਾਉਂਦੇ, ਤੀਰਥ ਚੁਰਾਸੀ ਕੱਟ ਦੀ ਸੇਵਾ ਜਨ ਰੰਗ ਰਤੜੇ ਕਮਾਉਂਦੇ। ਸਿੱਖੀ ਦਾ ਸੀ ਪਹਿਲਾ ਤੀਰਥ ਜਾ ਸੰਗਤਾਂ ਚ ਵਧਿਆ ਕਨੇਰਾ, ਨਾਮ ਲੇਵਾ ਸਤ ਗੁਰਾਂ ਦਾ ਸੇਵਾ ਲੁੱਟਣ ਲਈ ਆ ਗਿਆ ਚ ਫੇਰਾ। ਕਾਬਲ ਤੇ ਕਸ਼ਮੀਰ ਕੀ ਦਿੱਲੀ ਦੱਖਣੋਂ ਤਮਾਮ ਸਿੱਖ ਆਉਂਦੇ, ਤੀਰਥ ਚੁਰਾਸੀ ਕੱਟ ਦੀ ਸੇਵਾ ਜਨ ਰੰਗ ਰਤੜੇ ਕਮਾਉਂਦੇ। ਕਈਆਂ ਅਤੇ ਬਾਟਿਆਂ ਨਾ ਬਾਉਲੀ ਸਾਹਿਬ ਦੀ ਸੀ ਚੱਲ ਰਹੀ ਪਟਾਈ, ਬਾਬਾ ਬੁੱਢਾ ਅਤੇ ਸੰਗਤਾਂ ਸੱਚੀ ਸੇਵਾ ਤਨੋ ਮਨੋ ਹੈ ਕਮਾਈ। ਵੇ ਸੁਰਤੀ ਦੀ ਤਾਰ ਖਿੱਚ ਕੇ ਹੋ, ਸੁਰਤੀ ਦੀ ਤਾਰ ਖਿੱਚ ਕੇ ਰਾਗ ਸਿੱਖੀ ਵਾਲਾ ਸੁਰ ਅਲਾਉਂਦੇ, ਤੀਰਥ ਚੁਰਾਸੀ ਕੱਟ ਦੀ ਸੇਵਾ ਜਨ ਰੰਗ ਰਤੜੇ ਕਮਾਉਂਦੇ। ਭਾਈ ਪਾਰੋ ਬਾਟਾ ਚੁੱਕ ਕੇ, ਭਾਈ ਪਾਰੋ ਬਾਟਾ ਚੁੱਕ ਕੇ ਪਾਰ ਬ੍ਰਹਮ ਦੇ ਦੀਦਾਰ ਵਿੱਚ ਗਾਉਂਦਾ, ਕਹਿੰਦਾ ਮੇਰੇ ਪਾੜ ਖੁੱਲ ਗਏ ਵਾਗ ਦਵਾਨਿਆਂ ਦੇ ਸੀਸ ਨਵਾਉਂਦਾ। ਸਾਚਣ ਸੱਚ ਚੂਮ ਰੇ ਰਸ ਸਿੱਖੀ ਦੇ ਅਨੋਖੇ ਹੈ ਸੀ ਆਉਂਦੇ, ਤੀਰਥ ਚੁਰਾਸੀ ਕੱਟ ਦੀ ਸੇਵਾ ਜਨ ਰੰਗ ਰਤੜੇ ਕਮਾਉਂਦੇ। ਨਾਮ ਦਾ ਸਧਾਰਨ ਜੋ ਕਾਰ ਸੇਵਾ ਸੱਚੇ ਦਿਲ ਤੋਂ ਸੀ ਕਰਦਾ, ਜਾਪਦਾ ਸੀ ਹੋਇਆ ਬਾਬਰਾ ਉਹ ਇੱਕ ਪਲ ਨਾ, ਇੱਕ ਪਲ ਨਾ ਸਾਰੇ ਨਾਮ ਹਰਦਾ। ਹੋ ਪ੍ਰੇਮ ਵਿੱਚੋਂ ਮਿਲੇ ਮਸਤੀ, ਪ੍ਰੇਮ ਵਿੱਚੋਂ ਮਿਲੇ ਮਸਤੀ ਤਨ ਮਨ ਸਿੱਖ ਪੇਟ ਨੇ ਚੜਾਉਂਦੇ, ਤੀਰਥ ਚੁਰਾਸੀ ਕੱਟ ਦੀ ਸੇਵਾ ਜਨ ਰੰਗ ਰਤੜੇ ਕਮਾਉਂਦੇ। ਮਾਈ ਸੇਵਾ ਆਈ ਕਾਬਲੋਂ ਖਰੇ ਨਿੱਕਾ ਜੀਆ ਛੱਡ ਕੇ ਪਛੰਗੀ, ਸੇਵਾ ਵੇਖ ਘਰ ਭੁੱਲ ਗਈ, ਸੇਵਾ ਵੇਖ ਘਰ ਭੁੱਲ ਗਈ, ਉਹ ਸੱਚੀ ਆਤਮਾ ਪਿਆਰ ਵਿੱਚ ਰੰਗੀ। ਕਾਲਿਆਂ ਤੱਕ ਵੇਖ ਕੇ ਪਏ ਸੇਵਕ ਵੀ ਸੀਸ ਨੂੰ ਚੁਕਾਉਂਦੇ, ਤੀਰਥ ਚੁਰਾਸੀ ਕੱਟ ਦੀ ਸੇਵਾ ਜਨ ਰੰਗ ਰਤੜੇ ਕਮਾਉਂਦੇ। ਹਰ ਮੰਜ਼ਲ ਅਨੋਖੀ ਮਾਈ ਦੀ, ਮੰਜ਼ਲ ਅਨੋਖੀ ਮਾਈ ਦੀ, ਉਹ ਏਦਾਂ ਮਹਿਮਾ ਪ੍ਰਕਾਸ਼ ਬਤਲਾਵੇ ਜਿਵੇਂ ਕੋਈ ਚਲਾਵੇ ਪੱਲਣਾ, ਜਿਵੇਂ ਕੋਈ ਚਲਾਵੇ ਪੱਲਣਾ, ਤਿਉਂ ਤਿਉਂ ਮਾਈ ਇੱਕ ਹੱਥ ਨੂੰ ਹਲਾਵੇ। ਗੱਲ ਅਸ ਚਰਜ ਵੇਖ ਕੇ ਤੀਜੇ ਗੁਰੂ ਕੋਲੇ ਸਿੱਖ ਸੀ ਪਹੁੰਚਾਉਂਦੇ, ਤੀਰਥ ਚੁਰਾਸੀ ਕੱਟ ਦੀ ਸੇਵਾ ਜਨ ਰੰਗ ਰਤੜੇ ਕਮਾਉਂਦੇ। ਗੁਰਾਂ ਕਿਹਾ ਪੁੱਤ ਮਾਈ ਦਾ ਦੇਸ਼ ਕਾਬਲ ਪੰਘੂੜੇ ਵਿੱਚ ਸੌਂ ਰਿਹਾ,
ਇੱਥੋਂ ਹੀ ਹਲਾਉਂਦੀ ਪੱਲਣਾ ਜਦੋਂ ਪੁੱਤ ਉਹਦਾ ਖਰੇ ਹੋਵੇ ਰੋ ਰਿਹਾ ਧੰਨ ਗੁਰੂ ਧੰਨ ਸਿੱਖੀ ਧੰਨ ਗੁਰੂ ਧੰਨ ਸਿੱਖੀ ਹੈ ਹਠੀ ਤਪੀ ਧੰਨ ਧੰਨ ਫਰਮਾਉਂਦੇ ਤੀਰਥ ਚੁਰਾਸੀ ਕੱਟ ਦੀ ਸੇਵਾ ਜਨ ਰੰਗ ਰਤੜੇ ਕਮਾਉਂਦੇ ਗੁਰੂ ਕੇ ਮਹਿਮਾਨ ਜੇਠਾ ਜੀ ਉਹ ਛੱਡ ਲੋਕ ਲਾਜ ਰੱਬੀ ਰੰਗ ਮਾਣਦੇ ਸਹੁਰੇ ਘਰ ਰੁਲਦਾ ਫਿਰੇ ਸਹੁਰੇ ਘਰ ਰੁਲਦਾ ਫਿਰੇ ਉਹ ਫੁੱਲੇ ਲੋਕ ਨੇ ਉਹਨਾਂ ਨੂੰ ਛੱਲਾ ਜਾਣਦੇ ਐਪਰੀ ਉਹ ਰੱਬੀ ਰੰਗ ਨੂੰ ਪਲੋ ਪਲੀ ਰਹੇ ਹਿਰਦੇ ਵਸਾਉਂਦੇ ਤੀਰਥ ਚੁਰਾਸੀ ਕੱਟ ਦੀ ਸੇਵਾ ਜਨ ਰੰਗ ਰਤੜੇ ਕਮਾਉਂਦੇ ਹਰ ਮੁਖੋ ਬਾਣੀ ਸੀਸ ਟੋਕਰੀ ਸੀਸ ਟੋਕਰੀ ਮੁਖੋ ਬਾਣੀ ਸੀਸ ਟੋਕਰੀ ਭਾਈ ਜੇਠਾ ਜੀ ਦੀ ਨੇਤੀ ਇਹੋ ਕਾਰ ਸੀ ਬਣ ਰਹਿ ਸੀ ਦਾਸ ਰਾਮ ਦੇ ਬਣ ਰਹਿ ਸੀ ਦਾਸ ਰਾਮ ਦੇ ਭਵਿੱਖ ਬਾਣੀ ਵਿੱਚ ਸੱਚ ਦੀ ਵਿਚਾਰ ਸੀ ਮਸਤ ਦੀਵਾਨੇ ਸਾਹਿਬ ਦੇ ਮਨ ਸੋਡੀਆਂ ਦੀ ਕੋਲ ਚ ਮਕਾਉਂਦੇ ਤੀਰਥ ਚੁਰਾਸੀ ਕੱਟ ਦੀ ਸੇਵਾ ਜਨ ਰੰਗ ਰਤੜੇ ਕਮਾਉਂਦੇ ਇਸ ਕਵਿਤਾ ਵਿੱਚ ਤੁਸੀਂ ਕੁਝ ਅਜੀਬ ਜਿਹੇ ਸ਼ਬਦ ਸੁਣੇ ਨੇ ਪੱਲਣਾ ਨਾਉਂ ਦੇ ਮਹਿਮਾ ਪ੍ਰਕਾਸ਼ ਵਿੱਚ ਸਰੂਪਦਾਸ ਭੱਲਾ ਜੀ ਲਿਖਦੇ ਨੇ ਵੀ ਮਾਈ ਸੇਵਾ ਦਾ ਪੁੱਤ ਸੀ ਘਰ ਅਤੇ ਉਹਦੀ ਦਿਵ ਦ੍ਰਿਸ਼ਟੀ ਇੰਨੀ ਬਣ ਗਈ ਇੱਥੇ ਸੇਵਾ ਕਰਦਿਆਂ ਉਹ ਇੱਥੋਂ ਹੀ ਇੱਦਾਂ ਹੱਥ ਲਾਉਂਦੀ ਸੀ ਜਿਵੇਂ ਕੋਈ ਮਾਂ ਆਪਣੇ ਪੁੱਤ ਨੂੰ ਪੰਘੂੜੇ ਵਿੱਚ ਝੂਲਾ ਹੂਟਾ ਦੇ ਰਹੀ ਹੋਵੇ ਪੱਲਣਾ ਸ਼ਬਦ ਉਸ ਗ੍ਰੰਥ ਵਿੱਚ ਪੰਘੂੜੇ ਨੂੰ ਕਿਹਾ ਹੈ ਤੋ ਏਡੀ ਏਡੀ ਦਿਵ ਦ੍ਰਿਸ਼ਟੀ ਵਾਲੇ ਇੱਥੋਂ ਸੇਵਾ 'ਚੋਂ ਚਮਕੇ ਜਿਹੜੀ ਕਾਰ ਸੇਵਾ ਅੱਜ ਵੀ ਚੱਲ ਰਹੀ ਹੈ ਅਤੇ ਸਦਾ ਚੱਲਦੀ ਰਹੇਗੀ ਇਹਦੇ ਬਾਨੀ ਅਸਲ ਵਿੱਚ ਬਾਬਾ ਬੁੱਢਾ ਸਾਹਿਬ ਨੇ ਤੋ ਸਤਿਗੁਰਾਂ ਦੀ ਇਸ ਕਾਰ ਸੇਵਾ ਦੇ ਦਰਮਿਆਨ ਜਿਹੜਾ ਦੂਜਾ ਗੁਰਪੁਰਬ ਅਸੀਂ ਮਨਾ ਰਹੇ ਹਾਂ ਗੁਰੂ ਰਾਮਦਾਸ ਮਹਾਰਾਜ ਜੀ ਦਾ ਇਸ 450 ਸਾਲੇ ਦੇ ਰੂਪ ਵਿੱਚ ਹੁਣ ਉਹਨਾਂ ਦੀ ਸ਼ਖਸੀਅਤ ਨੂੰ ਵੇਖੀਏ ਉਹਨਾਂ ਦੀ ਸ਼ਖਸੀਅਤ ਨੂੰ ਵੇਖ ਕੇ ਅਤੇ ਸੱਜਣੋ ਇੱਕ ਵਾਰੀ ਸਿਰ ਤੋਂ ਪੈਰਾਂ ਤੱਕ ਮਨੁੱਖ ਹਿੱਲ ਜਾਂਦਾ ਹੈ 2 ਸਾਲ ਦੇ ਬਾਲ ਉਮਰ ਵਿੱਚ ਮਾਂ ਦਾ ਸਾਇਆ ਉੱਠ ਗਿਆ 7 ਸਾਲ ਦੀ ਉਸ ਬਾਲੜੀ ਉਮਰ ਵਿੱਚ ਪਿਤਾ ਦਾ ਸਾਇਆ ਉੱਠ ਗਿਆ ਚਾਚੇ ਤਾਏ ਨੇ ਕਿਸੇ ਮੂੰਹ ਨਾਲ ਆਇਆ ਚੂਨਾ ਮੰਡੀ ਲਾਹੌਰ ਵਿੱਚ ਰਹਿਣ ਵਾਲਿਆਂ ਨੇ ਅਤੇ ਜਦੋਂ ਨਾਨੀ ਆਪਣੇ ਧੀ ਜਵਾਈ ਦੀ ਮੌਤ ਤੋਂ ਬਾਅਦ ਦੋਤਰੇ ਨੂੰ ਨਾਲ ਲੈ ਕੇ ਉਸ ਘਰ ਨੂੰ ਜਿੰਦਰਾ ਮਾਰ ਕੇ ਤੁਰੀ ਹੋਏਗੀ ਉਸ ਵੇਲੇ ਤਾਂ ਸ਼ਾਇਦ ਧਰਤੀ ਅੰਬਰ ਦੇ ਨਾਲ ਪੰਛੀ ਵੀ ਦਰਖਤਾਂ ਉੱਤੇ ਰੋਂਦੇ ਹੋਣਗੇ ਕੁਦਰਤ ਰਾਣੀ ਵੀ ਵਿਸਮਾਦ ਵਿੱਚ ਗਈ ਹੋਏਗੀ ਇਹ ਉਸ ਗੁਰੂ ਰਾਮਦਾਸ ਜੀ ਦੀ ਕਥਾ ਹੈ ਜਿਹੜੇ ਇਸ ਤਰ੍ਹਾਂ ਯਤੀਮ ਹੋਏ ਸਨ ਤੋ ਨਾਨੀ ਨੇ ਕਿਰਤੇ ਲਾਇਆ ਘੁੰਮਣੀਆਂ ਵੇਚਣ ਲਈ ਗੁਰੂ ਅਮਰਦਾਸ ਦੀ ਚਲਾਈ ਸੇਵਾ ਵਿੱਚ ਕਿਉਂਕਿ ਪਿੰਡ ਵਿੱਚੋਂ ਗੁਰੂ ਅਮਰਦਾਸ ਨਾਨਾ ਜੀ ਲੱਗਦੇ ਸੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਬਾਸਰ ਕੇ ਨਗਰ ਵਿੱਚ ਹੀ ਉਹਨਾਂ ਦੇ ਨਾਨਕੇ ਸੀ ਇਹੋ ਹੀ ਪਿੰਡ ਸੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਗੁਰੂ ਅਮਰਦਾਸ ਜੀ ਦੀ ਚੱਲਦੀ ਸੇਵਾ ਵਿੱਚ ਨਾਨੀ ਵੱਲੋਂ ਦਿੱਤਾ ਹੋਇਆ ਕਿੱਤਾ ਗੁਰੂ ਦੀ ਸੇਵਾ ਵੱਖਰੀ ਕਰਨੀ ਉਸ ਕਿੱਤੇ ਨੂੰ ਵੱਖਰਾ ਕਰਨਾ ਘੁੰਗਣੀਆਂ ਵੇਚਦੇ ਨੇ ਬਾਬਾ ਜੇਠਾ ਜੀ ਦੇ ਨਾਂ 'ਤੇ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕੈਸਾ ਵਿਚਿੱਤਰ ਜੀਵਨ ਉਸ ਸੋਢੀ ਸਰਕਾਰ ਦਾ ਤੋ ਇੱਕ ਦਿਨ ਗੁਰੂ ਕੀ ਪਤਨੀ ਨੇ ਕਿਹਾ ਸਵਾਮੀ ਦੇਵ ਬਾਕੀ ਜ਼ਿੰਮੇਵਾਰੀਆਂ ਦੇ ਨਾਲ ਹੁਣ ਸਾਡੀ ਛੋਟੀ ਔਲਾਦ ਬੱਚੀ ਭਾਨੀ ਜਵਾਨ ਹੋ ਚੁੱਕੀ ਹੈ ਕੋ ਵਰ ਲੱਭੀਏ ਤੋ ਕੈਸਾ ਰੱਬ ਦਾ ਭਾਣਾ ਵਾਪਰਦਾ ਹੈ ਸਾਹਮਣੇ ਬਾਬਾ ਜੇਠਾ ਜੀ ਘੁੰਗਣੀਆਂ ਵੇਚਦੇ ਨੇ ਕੁਦਰਤ ਦੀ ਹਰ ਕਲਾ ਮਨੁੱਖ ਨੂੰ ਬਸਮਾਦ ਵਿੱਚ ਲੈ ਜਾਂਦੀ ਹੈ ਉਸ ਹਕੀਕਤ ਨੂੰ ਇਉਂ ਅਰਜ਼ ਕੀਤਾ ਜਾ ਰਿਹਾ ਵੇਖਿਆ ਸਤਿਗੁਰ ਜੀ ਨੇ ਜੇਠਾ ਵੇਚੇ ਘੁੰਗਣੀਆਂ ਵੇਖਿਆ ਸਤਿਗੁਰ ਜੀ ਨੇ ਜੇਠਾ ਵੇਚੇ ਘੁੰਗਣੀਆਂ ਸਾਰੀ ਦੁਨੀਆ ਨਾਲੋਂ ਜਿਸ ਦੀ ਸ਼ਕਲ ਨਿਆਰੀ ਸਾਰੀ ਦੁਨੀਆ ਨਾਲੋਂ ਜਿਸ ਦੀ ਸ਼ਕਲ ਨਿਆਰੀ ਤਿੱਖਾ ਨੱਕ ਨੂਰਾਨੀ ਚਿਹਰਾ ਡਲਕਾ ਮਾਰਦਾ
ਤਿੱਖਾ ਨੱਕ ਨੂਰਾਨੀ ਚਿਹਰਾ ਡਲਕਾ ਮਾਰਦਾ ਵੇਖਣ ਨੂੰ ਤਾਂ ਜਾਪੇ ਕੋਈ ਤਪਸਵੀ ਭਾਰੀ ਵੇਖਣ ਨੂੰ ਤਾਂ ਜਾਪੇ ਕੋਈ ਤਪਸਵੀ ਭਾਰੀ ਹੋ ਮੁਖੜਾ ਪੋਲਾ ਪਾਲਾ ਹਸੂ ਹਸੂ ਪਿਆ ਕਰਦਾ ਹੈ ਮੁਖੜਾ ਪੋਲਾ ਪਾਲਾ ਹਸੂ ਹਸੂ ਪਿਆ ਕਰਦਾ ਹੈ ਮੁਖੜਾ ਪੋਲਾ ਪਾਲਾ ਹਸੂ ਹਸੂ ਪਿਆ ਕਰਦਾ ਹੈ ਹਰਦਮ ਨੈਣਾ ਦੇ ਵਿੱਚ ਰਹਿੰਦੀ ਨਾਮ ਖਮਾਰੀ ਹਰਦਮ ਨੈਣਾ ਦੇ ਵਿੱਚ ਰਹਿੰਦੀ ਨਾਮ ਖਮਾਰੀ ਨੈ ਨਸ਼ੀਲੇ ਉਸਦੇ ਮੋਹਦੇ ਨੇ ਕੁੱਲ ਦੁਨੀਆ ਨੂੰ ਨੈ ਨਸ਼ੀਲੇ ਉਸਦੇ ਮੋਹਦੇ ਨੇ ਕੁੱਲ ਦੁਨੀਆ ਨੂੰ ਸਜਦਾ ਕਰਦੀ ਜਾਪੇ ਆਣਸਰ ਹਿੱਟੀ ਸਾਰੀ ਹੋ ਸਜਦੇ ਕਰਦੀ ਜਾਪੇ ਆਣਸਰ ਸਿੱਟੀ ਸਾਰੀ ਸਿਜਦੇ ਕਰਦੀ ਜਾਪੇ ਆਣਸਰ ਸਿੱਟੀ ਸਾਰੀ ਬੈਠਾ ਜਾਪੇ ਧੀਰਜ ਧਰਮ ਦਇਆ ਦੀ ਮੂਰਤੀ ਬੈਠਾ ਜਾਪੇ ਧੀਰਜ ਧਰਮ ਦਇਆ ਦੀ ਮੂਰਤੀ ਜਾਪੇ ਆਪ ਵਿਧਾਤਾ ਮਿਹਨਤ ਨਾਲ ਸ਼ਿੰਗਾਰੀ ਜਾਪੇ ਆਪ ਵਿਧਾਤਾ ਮਿਹਨਤ ਨਾਲ ਸ਼ਿੰਗਾਰੀ ਉਹ ਕਿਸੇ ਨੂੰ ਘੱਟ ਦੇਵੇ ਨਾ ਵੱਧ ਕਿਸੇ ਤੋਂ ਲੈਂਦਾ ਨਹੀਂ ਕਿਸੇ ਨੂੰ ਘੱਟ ਦੇਵੇ ਨਾ ਵੱਧ ਕਿਸੇ ਤੋਂ ਲੈਂਦਾ ਨਹੀਂ ਕਿਸੇ ਨੂੰ ਘੱਟ ਦੇਵੇ ਨਾ ਵੱਧ ਕਿਸੇ ਤੋਂ ਲੈਂਦਾ ਨਹੀਂ ਉੱਚ ਘਰਾਣੇ ਦਾਤੇ ਜਾਪੇ ਸਾਫ ਵਿਹਾਰੀ ਉੱਚ ਘਰਾਣੇ ਦਾਤੇ ਜਾਪੇ ਸਾਫ ਵਿਹਾਰੀ ਮਨ ਨੂੰ ਮੋੜੀ ਸੂਰਤ ਸਿਰਜੀ ਸਿਰਜਣ ਹਾਰ ਨੇ ਮਨ ਨੂੰ ਮੋੜੀ ਸੂਰਤ ਸਿਰਜੀ ਸਿਰਜਣ ਹਾਰ ਨੇ ਹਸਤੀ ਉੱਚੀ ਹੈ ਤੇ ਦਿਸਦੀ ਰੂਹ ਅਵਤਾਰੀ ਹਸਤੀ ਉੱਚੀ ਹੈ ਤੇ ਦਿਸਦੀ ਰੂਹ ਅਵਤਾਰੀ ਤੂੰ ਇਹ ਠੀਕ ਆਖਦੀ ਇਹ ਭਾਨੀ ਦੇ ਹਾਣ ਦਾ ਤੂੰ ਇਹ ਠੀਕ ਆਖਦੀ ਇਹ ਭਾਨੀ ਦੇ ਹਾਣ ਦਾ ਇਸ ਦੇ ਸਾਡੀ ਧੀ ਨਾਲ ਲਿਖੇ ਸੰਜੋਗ ਲਿਖਾਰੀ ਹੋ ਇਸ ਦੇ ਸਾਡੀ ਧੀ ਨਾਲ ਲਿਖੇ ਸੰਜੋਗ ਲਿਖਾਰੀ ਇਸ ਦੇ ਸਾਡੀ ਧੀ ਨਾਲ ਲਿਖੇ ਸੰਜੋਗ ਲਿਖਾਰੀ ਮਾਣ ਨਮਾਣਿਆਂ ਦੇ ਫਿਰ ਹੱਸ ਕੇ ਮੁੱਖੋਂ ਬੋਲਦੇ ਹਾਂਜੀ ਹੋ ਮਾਣ ਨਮਾਣਿਆਂ ਦੇ ਫਿਰ ਹੱਸ ਕੇ ਮੁੱਖੋਂ ਬੋਲਦੇ ਮਾਣ ਨਮਾਣਿਆਂ ਦੇ ਫਿਰ ਹੱਸ ਕੇ ਮੁੱਖੋਂ ਬੋਲਦੇ ਅਕਲਾਂ ਵਿੱਚ ਸਰਦਾਰੀ ਜੋਗੀ ਕਹਿੰਦਾ ਹੁੰਦੀ ਅਕਲਾਂ ਵਿੱਚ ਸਰਦਾਰੀ ਐਸੇ ਸੋਢੀ ਸਰਕਾਰ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਰਿਸ਼ਤਾ ਗੁਰੂ ਨਾਲ ਬਣ ਗਿਆ ਅਤੇ ਲਾਹੌਰ ਤੋਂ ਸਮੇਂ ਨਾਲ ਜੰਝ ਆਈ ਵਿਵਾਹ ਹੋ ਗਿਆ ਜਿਵੇਂ ਉਹ ਪਹਿਲਾਂ ਸੇਵਾ ਵਿੱਚ ਸਨ ਉਸ ਤੋਂ ਕਿਤੇ ਵੱਧ ਪੂਰਨ ਵਿਸ਼ਵਾਸ ਨਾਲ 100% ਵਾਹਿਗੁਰੂ ਨੂੰ ਸਮਰਪਿਤ ਹੋ ਕੇ ਸੇਵਾ ਵਿੱਚ ਤਤਪਰ ਹੋ ਗਏ ਇੱਕ ਭਾਣਾ ਐਸਾ ਵਾਪਰਿਆ
ਕਿ ਉਹਨਾਂ ਦਾ ਸੋਢੀ ਪਰਿਵਾਰ ਤੁਰਿਆ ਲਾਹੌਰ ਤੋਂ ਗੰਗਾ ਦੀ ਯਾਤਰਾ ਲਈ ਅਤੇ ਮਨ ਵਿੱਚ ਹੋਮੇ ਰੱਖਦੇ ਸੀ। ਉਹਨਾਂ ਕਿਹਾ ਸਾਡਾ ਕਾਕਾ ਗੁਰੂ ਕਾ ਜਵਾਈ ਹੈ ਅਤੇ ਰਾਤ ਨੂੰ ਉੱਥੇ ਸੁੱਖ ਸ਼ਾਂਤੀ ਨਾਲ ਕੱਟੀਏ ਸਮਾਂ, ਨਾਲੇ ਉਹਦਾ ਟੌਹਰ ਵੇਖੀਏ। ਜਦੋਂ ਇੱਥੇ ਪਹੁੰਚਦੇ ਨੇ ਅਤੇ ਇੱਥੇ ਤਾਂ ਕੋਈ ਅੰਦਰਲੀ ਦੁਨੀਆ ਨਾਲ ਵੱਖਰੀ ਵਸਤੀ ਉਹਨਾਂ ਵਸੀ ਵੇਖੀ, ਜਿਹਦੇ ਵਿੱਚ ਉਹਨਾਂ ਦਾ ਉਹ ਕਾਕਾ ਜਿਹੜਾ ਟੌਹਰ ਰੱਖਣਾ ਚਾਹੀਦਾ ਸੀ ਸਹੁਰਿਆਂ ਦੇ ਘਰ, ਉਹ ਮਿੱਟੀ ਵਿੱਚ ਰੁਲਿਆ ਹੈ, ਬੌਲੀ ਸਾਹਿਬ ਦੀ ਸੇਵਾ ਕਰ ਰਿਹਾ ਹੈ। ਉਹਨੂੰ ਰੋਕ ਕੇ ਸਮਝਾਉਣ ਦਾ ਹੰਕਾਰੀ ਯਤਨ ਕਰਦੇ ਨੇ, ਪਰ ਉਹ ਜਿਸ ਬਿਰਤੀ ਵਿੱਚ ਸੀ ਉੱਥੇ ਉਹ ਸਤਿਕਾਰ ਤਾਂ ਇਹਨਾਂ ਦਾ ਕਰ ਰਿਹਾ ਹੈ, ਪਰ ਇਹਨਾਂ ਨੇ ਆਪਣੀ ਹੋਮੇ ਨੂੰ ਵੇਖ ਕੇ ਇਹ ਮਹਿਸੂਸ ਕੀਤਾ ਵੀ ਇਹ ਤਾਂ ਪਾਗਲ ਹੋ ਗਿਆ। ਜਾ ਕੇ ਗੁਰੂ ਅਮਰਦਾਸ ਕੋਲ ਸ਼ਿਕਾਇਤ ਕਰਦੇ ਨੇ ਅਤੇ ਮਹਿਮਾ ਪ੍ਰਕਾਸ਼ ਵਿੱਚ ਸ਼ਬਦ ਆਉਂਦੇ ਨੇ। ਗੁਰੂ ਅਮਰਦਾਸ ਨੇ ਆਖਿਆ, ਭਲਿਓ ਮੈਂ ਜਗਤ ਛਤਰ ਇਹ ਨਹੀਂ ਸਿਰਦੀ ਆ, ਤੁਮ ਸਿਰ ਮਾਟੀ ਪਾਏ। ਆਓ ਕਿਵੇਂ ਹੰਕਾਰੀ ਸ਼ਿਕਾਇਤ ਕਰਦੇ ਆ ਅਤੇ ਸਤਿਗੁਰੂ ਕਿਵੇਂ ਗਿਆਨ ਦੇ ਰਹੇ ਨੇ। ਸਹੁਰੇ ਘਰ ਵਿੱਚ ਤੱਕ ਪੁਜੀਸ਼ਨ ਆਪਣੇ ਜੇਠੇ ਦੀ, ਤੱਕ ਤੁਹੀਂ ਨੇ ਆਪਣੀ ਸੋਢੀ ਮਤਾ ਪਕਾਉਂਦੇ। ਚਾਚੇ ਤਾਏ ਸਭ ਬਰਾਦਰੀ ਜੇਠੇ ਦੀ, ਆ ਕੇ ਤਲਖੀ ਵਿੱਚ ਸਤਿਗੁਰ ਨੂੰ ਬਚਨ ਸੁਣਾਉਂਦੇ। ਹੱਸ ਪੈ ਮਾਣ ਨਮਾਣਿਆ ਦੇ ਸੀ ਭੱਲੇ ਪਾਤਸ਼ਾਹ, ਕਹਿੰਦੇ ਇਸੇ ਸੇਵਾ ਤੁਹਾਡਾ ਭਿੱਖ ਬਣਾਉਣਾ। ਬਣ ਰਿਹਾ ਦਾਸ ਰਾਮ ਦਾ ਤੁਮਾਰਾ ਜੇਠਾ, ਸੋਢੀਓ ਤੁਮ ਸਿਰ ਮਾਟੀ ਪਾਉਂਦੇ ਮੈਂ ਸਿਰ ਛਤਰ ਚਲਾਉਣਾ। ਲੱਗਾ ਕੁੰਭ ਸੇਵਾ ਦਾ ਦਰ ਖੁੱਲਾ ਗੁਰੂ ਨਾਨਕ ਦਾ, ਲੱਗਾ ਕੁੰਭ ਸੇਵਾ ਦਾ ਦਰ ਖੁੱਲਾ ਗੁਰੂ ਨਾਨਕ ਦਾ, ਦਿਓ ਤੇ ਧਾਰ ਧਾਰ ਕੇ ਰੂਪ ਨੇ ਸੇਵ ਕਮਾਉਂਦੇ। ਪਰ ਬਿਨ ਕਰਮਾਂ ਦੇ ਦਰ ਨਹੀਂ ਮਿਲਦਾ ਮਹਿਰਮ ਦਾ, ਤੁਰਦੀ ਬਖਸ਼ ਜਿਨ੍ਹਾਂ ਨੂੰ ਤਨ ਮਨ ਸਫਲ ਬਣਾਉਂਦੇ। ਉਹ ਝੂਠੇ ਜਗਦੀ ਹੋਮੇ ਤੁਮਰੇ ਦਿਲ ਨੂੰ ਟੁੰਬਦੀ ਏ, ਪਰ ਇਸ ਸੱਚੇ ਪਾਂਦੀ ਨਹੀਂ ਮਾਰਗ ਤੋਂ ਫਾਉਣਾ। ਬਣ ਰਿਹਾ ਦਾਸ ਰਾਮ ਦਾ, ਬਣ ਰਿਹਾ ਦਾਸ ਰਾਮ ਦਾ ਤੁਮਰਾ ਜੇਠਾ, ਸੋਢੀਓ ਤੁਮ ਸਿਰ ਮਾਟੀ ਪਾਉਂਦੇ ਮੈਂ ਸਿਰ ਛਤਰ ਚਲਾਉਣਾ। ਉਹ ਸੇਵਾ ਮੰਜ਼ਿਲ ਦੀ ਜੇ ਸਾਰ ਤੁਸਾਂ ਨੇ ਪਾਉਣੀ ਏ, ਚੁੱਕੋ ਸੀਸ ਟੋਕਰੀ ਕਵਾੜ ਖੁੱਲਣਗੇ ਸਾਰੇ। ਚੁਰਾਸੀ ਕਾਟੇ ਤੀਰਥ ਬਣੂ ਅਲੌਕਿਕ ਦੁਨੀਆ ਦਾ, ਇੱਥੋਂ 68 ਤੀਰਥ ਦੇ ਫਲ ਮਿਲਣੇ ਸਾਰੇ। ਉਹ ਜੋ ਵੀ ਸੇਵ ਕਰੂ ਉਹ ਛੁੱਟ ਜੂ ਪੰਜ ਵਿਕਾਰਾਂ ਤੋਂ, ਸੇਵਾ ਕਰੋ ਆ ਪਵੀ ਜੇ ਡਰ ਜਮਦਾ ਲਾਉਣਾ। ਬਣ ਰਿਹਾ ਦਾਸ ਰਾਮ ਦਾ, ਦਾਸ ਰਾਮ ਦਾ, ਦਾਸ ਰਾਮ ਦਾ ਤੁਮਰਾ ਜੇਠਾ, ਸੋਢੀਓ ਤੁਮ ਸਿਰ ਮਾਟੀ ਪਾਉਂਦੇ ਮੈਂ ਸਿਰ ਛਤਰ ਚਲਾਉਣਾ। ਅੰਮ੍ਰਿਤ ਬਚਨ ਗੁਰਾ ਦੇ ਸਮਝੇ ਨਾ ਮਨ ਮੁਖਾਂ ਨੇ, ਅੰਮ੍ਰਿਤ ਬਚਨ ਗੁਰਾਂ ਦੇ ਸਮਝੇ ਨਾ ਮਨ ਮੁਖਾਂ ਨੇ, ਮਾਨ ਸਰੋਵਰ ਤੋਂ ਸੀ ਕੀ ਬੱਗਾਂ ਨੇ ਲੈਣਾ। ਅਗਨ ਵਿੱਚ ਸੜ ਰਹੇ ਸੀ, ਉਲਟਾ ਆਖਣ ਦੱਸੋ ਕੀ ਤੁਹਾਨੂੰ ਕਹਿਣਾ। ਉਹ ਇੱਜ਼ਤ ਅਨੋਖੀ ਵੇਖੀ ਸਹੁਰੇ ਘਰ ਜਵਾਈ ਦੀ, ਸਤਿਗੁਰ ਸਮਝ ਗਏ ਨਹੀਂ ਮਨ ਮੁਖਾਂ ਨੇ ਪਾਉਣਾ। ਬਣ ਰਿਹਾ ਦਾਸ ਰਾਮ ਦਾ ਤੁਮਰਾ ਜੇਠਾ, ਸੋਢੀਓ
ਤੁਮ ਸਿਰ ਮਾਟੀ ਪਾਉਂਦੇ ਮੈਂ ਸਿਰ ਛਤਰ ਚਲਾਉਣਾ। ਸਤਿਗੁਰ ਕਹਿੰਦੇ ਸੁਣਿਓ ਸੱਚੀ ਮਨ ਚਿਤ ਲਾਗੇ ਤੇ ਜੇਕਰ ਜੇਠਾ ਜੀ ਨਾ ਤੁਹਾਡੀ ਕੁਲ ਵਿੱਚ ਆਉਂਦੇ ਜਾਤੀ ਹਗਤਾ ਕਰਕੇ ਤੁਮ ਨਰਕਾਂ ਵਿੱਚ ਸੜਨਾ ਸੀ ਭੇਡਾਂ ਚਾਲ ਜਾਵਦੇ ਸਾਰੇ ਜਨਮ ਗਵਾਉਂਦੇ ਬਣ ਕੇ ਦਾਸ ਰਾਮ ਇਸ ਤੁਮਰੇ ਜੇਠੇ ਦੁਨੀਆ ਤੇ ਹੋ ਬਣ ਕੇ ਦਾਸ ਰਾਮ ਇਸ ਤੁਮਰੇ ਜੇਠੇ ਦੁਨੀਆ ਤੇ ਮਸਤਾ ਸੋਢੀ ਕੁਲ ਦਾ ਉੱਚਾ ਨਾ ਚਮਕਾਉਣਾ ਬਣ ਰਿਹਾ ਦਾਸ ਰਾਮ ਦਾ ਤੁਮਰਾ ਜੇਠਾ ਸੋਢੀਓ ਤੁਮ ਸਿਰ ਮਾਟੀ ਪਾਉਂਦੇ ਮੈਂ ਸਿਰ ਛਤਰ ਚਲਾਉਣਾ ਜੀ ਮੈਂ ਸਿਰ ਛਤਰ ਚਲਾਉਣਾ ਜੀ ਮੈਂ ਸਿਰ ਛਤਰ ਚਲਾਉਣਾ ਦਾਨਿਆਂ ਦਾ ਮੰਨਣਾ ਹੈ ਕਿ ਉੱਲੂ ਦੀ ਜ਼ਿੰਦਗੀ ਵਿੱਚ ਸੂਰਜ ਦੀ ਕੋਈ ਕੀਮਤ ਨਹੀਂ ਇਹੀ ਆਲਸੀ ਜਾਤੀ ਹੰਕਾਰੀ ਸੋਢੀਆਂ ਦਾ ਉਹ ਨਹੀਂ ਗੁਰੂ ਦੇ ਗਿਆਨ ਨੂੰ ਸਮਝ ਸਕੇ ਗਿਆਨ ਪ੍ਰਕਾਸ਼ ਨੂੰ ਸੂਰਜ ਵਾਂਗ ਜੋ ਪ੍ਰਕਾਸ਼ ਸੀ ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਸਮਝਾਉਣ ਦਾ ਯਤਨ ਕਰਦੇ ਰਹੇ ਆਖਰ ਸਮਾਂ ਆਪਣੀ ਚਾਲੇ ਚੱਲਦਾ ਗਿਆ ਬੌਲੀ ਸਾਹਿਬ ਦੀ ਸੇਵਾ ਚੱਲਦੀ ਹੋਈ ਸੇਵਾ ਵਿੱਚ ਮਾਣਕ ਚੰਦ ਗੁਰੂ ਅਮਰਦਾਸ ਮਹਾਰਾਜ ਜੀ ਦੇ ਹੱਥਾਂ ਤੋਂ ਲੈ ਕੇ ਪਵਿੱਤਰ ਕਰ ਕਵਲਾਂ ਤੋਂ ਲੈ ਕੇ ਵਿਧਾਨ ਬਣੀਆਂ ਹੋਈਆਂ ਪੌੜੀਆਂ ਤੋਂ ਥੱਲੇ ਉਤਰਦਾ ਤਾਰੀਖ ਵਿੱਚ ਲਿਖਿਆ ਹੈ ਕਿ ਉਹਨੇ ਸੱਤ ਕਰਤਾਰ ਕਹਿ ਕੇ ਐਸੀ ਚੋਟ ਕੀਤੀ ਜਿਹੜਾ ਕੜ ਨਹੀਂ ਸੀ ਟੁੱਟਦਾ ਉਹ ਕੜ ਟੁੱਟ ਗਿਆ ਜਲ ਉਛਲਿਆ ਸੰਗਤਾਂ ਨੇ ਜੰਕਾਰੇ ਲਾਏ ਪਰ ਮਾਂ ਦਾ ਇਕਲੌਤਾ ਪੁੱਤਰ ਸੀ ਮਾਂ ਨੂੰ ਕਿਸੇ ਨੇ ਕਿਹਾ ਮਾਂ ਕਮਲੀਏ ਗੁਰੂ ਨੇ ਆਪਣਾ ਕਾਰਜ ਸਾਰ ਲਿਆ ਪਰ ਤੇਰਾ ਪੁੱਤ ਡੁੱਬ ਗਿਆ ਉਸ ਬੌਲੀ 'ਚ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਕੋਲ ਰੋਂਦੀ ਆਈ ਮੇਰੇ ਸਤਿਗੁਰਾਂ ਨੇ ਕਿਹਾ ਇਤਿਹਾਸਕ ਬਚਨ ਨੇ ਮਾਣਕ ਹੋਏ ਬਿਰਤੂ ਨਹੀਂ ਭੋਲੀਏ ਮਾਂ ਜਦੋਂ ਤੱਕ ਦੁਨੀਆ ਰਹੇਗੀ ਦੁਨੀਆ ਦੇ ਲੋਕ ਕਹਿਣਗੇ ਇਸ ਬੌਲੀ 'ਚ ਸਭ ਤੋਂ ਪਹਿਲਾਂ ਇਸ਼ਨਾਨ ਤੇਰੇ ਪੁੱਤ ਨੇ ਕੀਤਾ ਹੈ ਮਾਣਕ ਨਹੀਂ ਕਦੀ ਮਰਦੇ ਉਹ ਜ਼ਿੰਦਾ ਨੇ ਤਾਂ ਸਤਿਗੁਰੂ ਜੀ ਨੇ ਵੱਡੀਆਂ ਰਹਿਮਤਾਂ ਕੀਤੀਆਂ ਇਸ ਧਰਤੀ 'ਤੇ ਬੌਲੀ ਸਾਹਿਬ ਦੀ ਸੇਵਾ ਪੂਰੀ ਹੋਈ 1616 ਬਿਕਰਮੀ ਨੂੰ ਭਾਵੇਂ ਵਿਸਾਖੀ ਵਾਲੇ ਦਿਨ ਸਭ ਤੋਂ ਵੱਡੀ ਘਟਨਾ ਹੈ ਜਦੋਂ ਕਲਗੀਧਰ ਨੇ ਖਾਲਸਾ ਸਿਰਜਿਆ ਪਰ ਯਾਦ ਰੱਖਣਾ ਸੰਗਤ ਜੀ ਗੁਰੂ ਨਾਨਕ ਦੇ ਘਰ ਵਿੱਚ ਵਿਸਾਖੀ ਸਭ ਤੋਂ ਪਹਿਲੀ ਵਾਰੀ ਗੋਇੰਦਵਾਲ ਮਨਾਈ ਗੁਰੂ ਅਮਰਦਾਸ ਮਹਾਰਾਜ ਜੀ ਨੇ ਬੌਲੀ ਸਾਹਿਬ ਦੀ ਸੇਵਾ ਸੰਪੂਰਨ ਕਰਕੇ ਇਤਿਹਾਸਕ ਬਚਨ ਨੇ ਗੁਰੂ ਨੇ ਹੁਕਮਨਾਮੇ ਭੇਜੇ ਸੰਗਤਾਂ ਨੂੰ ਸੱਦਣ ਲਈ ਵਿਸਾਖੀ ਕੇ ਦਿਨ ਆਵੇ ਸਭ ਕੋਈ ਜਿੱਥੇ ਜਿੱਥੇ ਨਾਨਕ ਨਾਮ ਲੇਵਾ ਸੀ ਹੁਕਮਨਾਮੇ ਪਹੁੰਚੇ ਸੰਗਤਾਂ ਪਹੁੰਚ ਗਈਆਂ ਗੁਰੂ ਜੀ ਨਵੇਂ ਤੀਰਥ ਦੀ ਕੀ ਮਹੱਤਤਾ ਦੱਸਦੇ ਨੇ ਇਹ ਸਾਰਿਆਂ ਦੇ ਮਨ ਵਿੱਚ ਬੜੀ ਉਤਸੁਕਤਾ ਨਾਲ ਖਿੱਚ ਸੀ ਭੱਲੇ ਪਾਤਸ਼ਾਹ ਸਤਿਗੁਰੂ ਅਮਰਦਾਸ ਮਹਾਰਾਜ ਮਨੁੱਖਤਾ ਦੀ ਕਲਿਆਣ ਲਈ ਬੌਲੀ ਰਚ ਕੇ ਕਿਵੇਂ ਮਰਿਆਦਾ ਦੱਸ ਰਹੇ ਨੇ ਕਿ 84 ਲੱਖ ਗੇੜ ਵਿੱਚ ਇਹ ਜੀਵ ਫਸਿਆ ਹੈ ਅਤੇ ਸਭ ਤੋਂ ਸਰੋਤਮ ਜੂਨ ਇਹਨੂੰ ਮਨੁੱਖਾ ਮਿਲੀ ਹੈ ਅਤੇ ਜੇ ਇਹਦੇ ਵਿੱਚ ਇਸ ਬੌਲੀ ਵਿੱਚ ਆ ਕੇ ਸੰਸਾਰ ਦੀ ਮਾਇਆ ਨੂੰ ਭੁੱਲ ਕੇ ਇੱਕ ਇਸ਼ਨਾਨ ਕਰਕੇ ਇੱਕ ਜਪਜੀ ਸਾਹਿਬ ਦਾ ਇੱਕ ਪੌੜੀ 'ਤੇ ਬਹਿ ਕੇ ਜਾਪ ਕਰੇ ਅਤੇ ਰੱਬ ਭਾਗ ਲਾਏਗਾ ਇਹਦੀ 84 ਕੱਟੀ ਜਾ ਸਕਦੀ ਹੈ ਧੰਨ ਗੁਰੂ ਅਮਰਦਾਸ ਮਹਾਰਾਜ ਮਨੁੱਖਤਾ ਦੀ ਕਲਿਆਣ ਲਈ ਭਵਿੱਖਬਾਣੀ ਇਉਂ ਕਹਿਣ ਲੱਗੇ ਗੁਰੂ ਨਾਨਕ ਦੇ ਤੀਜੇ ਸਾਰੂਪ ਸਤਿਗੁਰ ਅਮਰਦਾਸ ਨਾ ਮਾਣਿਆਂ ਦੇ ਮਾਣ ਬਣ ਕੇ ਰੋਸ਼ਨ ਕਰਨ ਲਈ ਸਹਿਮੇ ਸਮਾਜ ਤਾਈ ਤੀਰਥ ਬਾਉਲੀ ਦਾ ਰਚਿਆਸ ਜਾਨ ਬਣ ਕੇ ਕਰਕੇ 1616 ਨੂੰ ਸੇਵ ਪੂਰੀ ਕੀਤੇ ਬਚਨ ਦਰਬਾਰ ਵਿੱਚ ਖਰੇ ਆ ਕੇ ਕੱਟੀ ਜਾਵੇ 84 ਤੇ ਮਿਲੇ ਮੁਕਤੀ ਜਿਹੜਾ ਜਾਪ 84 ਦੇ ਕਰੇ ਆ ਕੇ ਮੁਦਤਾਂ ਤੱਕ 84 ਦਾ ਪੰਧ ਲੰਮਾ ਜਾਊ ਕੱਟਿਆ ਜੋ ਹੁਕਮ ਵਰੇਗਾ ਜੀ ਕਰੇ ਇਸ਼ਨਾਨ 84 ਤੇ ਪਾਠ ਜਪ ਜੀ 84 ਵਾਰ ਹੀ ਪੌੜੀਆਂ ਕਰੇਗਾ ਜੀ ਜੁਗਤੀ ਨਾਲ ਉੱਤਮ ਪਦਵੀ ਪੁੱਜਣ ਲਈ ਸੱਚੇ ਪ੍ਰੇਮ ਵਾਲੇ ਫਾਰਮ ਭਰੇ ਆ ਕੇ
ਕੱਟੀ ਜਾਵੇ ਚੁਰਾਸੀ ਤੇ ਮਿਲੇ ਮੁਕਤੀ, ਜਿਹੜਾ ਜਾਪ ਚੁਰਾਸੀ ਦੇ ਕਰੇ ਆ ਕੇ। ਹੁਕਮ ਅਸਾਂ ਨੇ ਮਨ ਪਰਮਾਤਮਾ ਦਾ, ਅਸਾਂ ਨੇ ਮਨ ਪਰਮਾਤਮਾ ਦਾ, ਰਸਤਾ ਕਲੂ ਵਿੱਚ ਮੁਕਤੀ ਦਾ ਟੋਲੇ ਆਏ। ਔਖਾ ਗੇੜ ਚੁਰਾਸੀ ਦਾ ਕੱਟਣ ਲਈ, ਭੇਤ ਗੁਰਮੁਖਾਂ ਵਾਸਤੇ ਖੁੱਲ ਆਏ। ਉਹਦਾ ਲੋਕ ਪਰਲੋਕ ਸੁਧਾਰ ਹੋਜੂ, ਗਰਭ ਜੋਨ ਵਿੱਚ ਫੇਰ ਨਾ ਪਰੇ ਆ ਕੇ। ਕੱਟੀ ਜਾਵੇ ਚੁਰਾਸੀ ਤੇ ਮਿਲੇ ਮੁਕਤੀ, ਜਿਹੜਾ ਜਾਪ ਚੁਰਾਸੀ ਦੇ ਕਰੇ ਆ ਕੇ। ਹਰ ਇੱਕ ਪੌੜੀ ਤੇ ਬੈਠ ਕੇ ਜਾਪ ਕਰਨਾ, ਤ੍ਰਿਸ਼ਨਾ ਰੋਕ ਕੇ ਆਤਮਾ ਸ਼ੁੱਧ ਕਰਨੀ। ਅੰਤਰ ਜਾਮੀ ਵਿਆਪਕ ਹੈ ਦਿਲਾਂ ਅੰਦਰ, ਅੰਤਰ ਜਾਮੀ ਵਿਆਪਕ ਹੈ ਦਿਲਾਂ ਅੰਦਰ, ਚੈਚਲ ਮਨਾ ਚਤੁਰਾਈ ਨਹੀਂ ਸਹਿਬ ਜਰਨੀ। ਤਿੰਨ ਕੋ ਸਵਾਮੀ ਦੀ ਸਦਾ ਪ੍ਰਾਪਤੀ ਜੇ ਹਾਂ ਪ੍ਰਾਪਤੀ ਜੇ ਹਾਂ ਪ੍ਰਾਪਤੀ ਜੇ, ਤਿੰਨ ਕੋ ਸਵਾਮੀ ਦੀ ਸਦਾ ਪ੍ਰਾਪਤੀ ਜੇ, ਜਿਹੜਾ ਪੰਜਾਂ ਵਕਾਰਾਂ ਨੂੰ ਹਰੇ ਆ ਕੇ। ਕੱਟੀ ਜਾਵੇ ਚੁਰਾਸੀ ਤੇ ਮਿਲੇ ਮੁਕਤੀ, ਜਿਹੜਾ ਜਾਪ ਚੁਰਾਸੀ ਦੇ ਕਰੇ ਆ ਕੇ। ਸੇਵਾ ਜਨ ਬਣ ਕੇ ਕੋਈ ਕਰੇ ਵਿਰਲਾ, ਮਨ ਜਿੱਤ ਕੇ ਹੀ ਜਗ ਜੀਤ ਹੁੰਦਾ। ਐ ਪਰ ਸੇਵਕਾਂ ਨੂੰ ਸੇਵਾ ਬਣ ਆਵੇ, ਬਿਨਾ ਕਰਮਾਂ ਦੇ ਨਹੀਂ ਪਰ ਤੀਤ ਹੁੰਦਾ। ਰਾਜਾ ਕੰਗਲਾ ਤੇ ਪੰਡਤ ਸ਼ੂਦ ਬੈਠਣ, ਟੁੱਟ ਜਾਣ ਹੰਕਾਰ ਦੇ ਫਰੇ ਆ ਕੇ। ਕੱਟੀ ਜਾਵੇ ਚੁਰਾਸੀ ਤੇ ਮਿਲੇ ਮੁਕਤੀ, ਜਿਹੜਾ ਜਾਪ ਚੁਰਾਸੀ ਦੇ ਕਰੇ ਆ ਕੇ। ਆਏ ਸਵਾਲੀ ਦੀ ਮਨ ਇੱਛਾ, ਲੰਗਰ ਗੁਰੂ ਕਾ ਸਦਾ ਆ ਟਲ ਰਹਿ ਸੀ। ਊਚ ਨੀਚ ਨਹੀਂ ਏਕੇ ਦਾ ਨੂਰ ਸਾਰੇ, ਸੰਗਤ ਪੰਗਤ ਦੀ ਹਸ਼ਰ ਤੱਕ ਗੱਲ ਰਹਿ ਸੀ। ਰਾਜਾ ਕੰਗਲਾ ਤੇ ਪੰਡਿਤ ਸ਼ੂਦ ਬੈਠਣ, ਟੁੱਟ ਜਾਣ ਹੰਕਾਰ ਦੇ ਫਰੇ ਆ ਕੇ। ਕੱਟੀ ਜਾਵੇ ਚੁਰਾਸੀ ਤੇ ਮਿਲੇ ਮੁਕਤੀ, ਜਿਹੜਾ ਜਾਪ ਚੁਰਾਸੀ ਦੇ ਕਰੇ ਆ ਕੇ। ਚੁਰਾਸੀ ਕੱਟ ਹੈ ਅੱਜ ਤੋਂ ਨਾਮ ਇਸਦਾ, ਚੁਰਾਸੀ ਕੱਟ ਹੈ ਅੱਜ ਤੋਂ ਨਾਮ ਇਸਦਾ, ਜੱਗ ਵਿੱਚ ਅਚੰਬਾ ਵਡਿਆਈ ਇਹਦੀ। ਹੱਜ ਮੱਕੇ ਦਾ ਤੇ ਹਰ ਦੁਆਰ ਦਰਸ਼ਨ, ਬਣੀ ਰਹੇ ਚੇਰੀ ਗੰਗਾ ਮਾਈ ਇਹਦੀ। ਉਹ ਗੋਇੰਦਵਾਲ ਗੋਬਿੰਦ ਦੀ ਪੂਰੀ ਮਸਤਾ, ਜਿੰਨੇ ਤਪਦਿਆਂ ਦੇ ਸੀਨੇ ਠਰੇ ਆ ਕੇ। ਕੱਟੀ ਜਾਵੇ ਚੁਰਾਸੀ ਤੇ ਮਿਲੇ ਮੁਕਤੀ, ਜਿਹੜਾ ਜਾਪ ਚੁਰਾਸੀ ਦੇ ਕਰੇ ਆ ਕੇ, ਜਿਹੜਾ ਜਾਪ ਚੁਰਾਸੀ ਦੇ ਕਰੇ ਆ ਕੇ, ਜਿਹੜਾ ਜਾਪ ਚੁਰਾਸੀ ਦੇ ਕਰੇ ਆ ਕੇ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣਾਵੇ। ਐਸੇ ਵੱਡੇ ਉਪਕਾਰ ਕਰਨ ਵਾਲੇ ਮੇਰੇ ਸਤਿਗੁਰੂ, ਉਹਨਾਂ ਦਾ ਜੋਤੀ ਜੋਤ ਸਮਾਉਣ ਦਾ ਗੁਰਪੁਰਬ ਇੱਥੇ ਸੰਗਤਾਂ ਵਿਸ਼ੇਸ਼ ਤੌਰ 'ਤੇ ਮਨਾ ਰਹੀਆਂ ਨੇ। ਤੋ ਹੁਣ ਆਪਾਂ ਸੋਢੀ ਸਰਕਾਰ ਦੀ ਉਸ ਪਵਿੱਤਰਤਾ ਨੂੰ ਵੇਖੀਏ ਜਦੋਂ ਉਹਨਾਂ ਨੂੰ ਗਰਿਆਈ ਪ੍ਰਾਪਤ ਹੋ ਰਹੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਗੋਇੰਦਵਾਲ ਬੌਲੀ ਸਾਹਿਬ ਦੀ ਸੇਵਾ ਤੋਂ ਬਾਅਦ ਆਪਣੇ ਅਧਿਕਾਰੀ ਦੀ ਪ੍ਰੀਖਿਆ ਸ਼ੁਰੂ ਕੀਤੀ, ਜਿਹਦੇ ਵਿੱਚ ਦੋ ਹੀ ਫਾਈਨਲ ਦੇ ਨੇੜੇ ਪਹੁੰਚਣ ਵਾਲੇ, ਉਹਨਾਂ ਦੀ ਦਮਾਦ ਵੱਡੇ ਰਾਮਾ ਜੀ ਅਤੇ ਛੋਟੇ ਜੇਠਾ ਜੀ, ਜਿਨ੍ਹਾਂ ਨੂੰ ਥੜੇ ਬਣਾਉਣ ਦੀ ਸੇਵਾ ਦਿੱਤੀ। ਇੱਕ ਦਿਨ ਗਲਤ ਕਹਿ ਦਿੱਤਾ, ਦੂਜੇ ਦਿਨ ਗਲਤ ਕਹਿ ਦਿੱਤਾ, ਜਦੋਂ ਤੀਜੇ ਦਿਨ ਗਲਤ ਕਹਿ ਦਿੱਤਾ ਅਤੇ ਵੱਡੇ ਰਾਮਾ ਜੀ ਕਹਿੰਦੇ, ਪਿਤਾ ਜੀ ਅਸਲ ਸੱਚ ਇਹ ਹੈ ਭਈ ਆਪ ਬਜ਼ੁਰਗ ਜ਼ਿਆਦਾ ਹੋ ਗਏ ਹੋ, ਕਿਉਂਕਿ 95 ਸਾਲ ਦੀ ਉਮਰ ਹੋ ਚੁੱਕੀ ਸੀ। ਸੰਸਾਰਕ ਸੋਚ ਵਿੱਚ ਉਹ ਆ ਕੇ ਕਹਿੰਦੇ ਨੇ ਭਈ ਤੁਸੀਂ ਤੀਜੇ ਦਿਨ ਵੀ ਜਿਵੇਂ ਮੈਨੂੰ ਕਿਹਾ ਸੀ ਮੈਂ ਉੱਦਾਂ ਹੀ ਬਣਾਇਆ,
ਸਤਿਗੁਰੂ ਜੀ ਪ੍ਰਸੰਨ ਨਾ ਹੋਏ। ਕਹਿੰਦੇ ਜੀ ਮੈਂ ਹੁਣ ਬਣਾ ਨਹੀਂ ਸਕਦਾ ਕਿਉਂਕਿ ਮੈਂ ਉੱਦਾਂ ਹੀ ਬਣਾਇਆ ਜਿਵੇਂ ਤੁਸੀਂ ਬਣਾਇਆ। ਅਤੇ ਜਦ ਬਾਬਾ ਜੇਠਾ ਜੀ ਨੂੰ ਕਿਹਾ, ਨੇਤਰ ਬਰਸ ਪਏ, ਚਰਨਾਂ 'ਤੇ ਡਿੱਗ ਪਏ, ਉੱਠਣ ਦੀ ਹਿੰਮਤ ਨਾ ਰਹੀ। ਕਹਿੰਦੇ ਪ੍ਰੀਤਮਾ ਮੈਂ ਹੀ ਪੱਥਰ ਦਿਲ ਕਠੋਰ ਬਿਰਤੀ ਹਾਂ, ਤੈਨੂੰ ਨਹੀਂ ਸਮਝ ਰਿਹਾ, ਤੂੰ ਤਾਂ ਰੋਜ਼ ਹੀ ਸਮਝਾ ਰਿਹਾ ਹੈ। ਮੈਨੂੰ ਇਉਂ ਜਾਪਦਾ ਵੀ ਮੇਰੀ ਮੱਤ ਥੋੜ੍ਹੀ ਹੈ, ਮੈਂ ਥੜਾ ਨਹੀਂ ਬਣਾ ਸਕਦਾ, ਤੁਸੀਂ ਮੈਨੂੰ ਉਹ ਮੱਤ ਵੀ ਦਿਓ ਕਿਉਂਕਿ ਤੁਸੀਂ ਏਡਾ ਉਪਕਾਰ ਕਰ ਰਹੇ ਹੋ, ਮੈਂ ਫਿਰ ਵੀ ਹਰ ਰੋਜ਼ ਗਲਤੀ ਕਰ ਰਿਹਾ। ਐਸੀ ਪਵਿੱਤਰ ਅਵਸਥਾ ਵੇਖ ਕੇ ਗੁਰੂ ਅਮਰਦਾਸ ਜੀ ਨੇ ਘੁੱਟ ਕੇ ਸੀਨੇ ਨਾਲ ਲਾ ਕੇ ਕਿਹਾ, ਥੜਾ ਬਣ ਗਿਆ ਜਿਹੜਾ ਬਣਾਉਣਾ ਸੀ। ਗੁਰੂ ਨਾਨਕ ਦੇ ਤਖ਼ਤ ਉੱਤੇ ਬਹਾ ਕੇ ਪਹਿਲੇ ਗੁਰੂਆਂ ਦੀ ਤਰ੍ਹਾਂ ਗੁਰਿਆਈ ਬਖਸ਼ਿਸ਼ ਕਰ ਦਿੱਤੀ। ਗੁਰਿਆਈ ਪ੍ਰਾਪਤ ਕਰਨ ਤੋਂ ਸੋਢੀ ਸਰਕਾਰ ਜਿਨ੍ਹਾਂ ਨੂੰ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ 'ਤੇ ਡਿੱਠੇ ਸਭੇ ਥਾਵ ਨਹੀਂ ਤੁਦ ਜਿਹਾ ਪੂਰਾ ਸੰਸਾਰ ਰੋਮ ਰੋਮ ਕਰਕੇ ਝੁਕਦਾ ਹੈ, ਉੱਥੋਂ ਦੇ ਦਰਸ਼ਨਾਂ ਲਈ ਤੜਫਦਾ, ਸਿੱਖ ਦੁਨੀਆ ਵਿੱਚ ਦਾਨਾ ਸਿਰ ਦਾਨ ਮੰਗਦਾ ਹੈ। ਉਹ ਸੋਢੀ ਸਰਕਾਰ ਆਪਣੀ ਬਾਣੀ ਵਿੱਚ ਵੀ ਕਹਿੰਦੇ ਨੇ, ਹਮ ਰੁੱਲ ਤੇ ਫਿਰ ਤੇ ਕੋਈ ਬਾਤ ਨਾ ਪੁੱਛਤਾ। ਭਾਈ ਸਤਿਗੁਰੂ ਗੁਰਗੱਦੀ 'ਤੇ ਸੁਸ਼ੋਭਿਤ ਹੋ ਕੇ ਨੇਤਰ ਸੱਜਲ ਨੇ, ਹੁਕਮ ਦੇ ਮੁਤਾਬਕ ਤੇ ਗੁਰਗੱਦੀ 'ਤੇ ਸੁਸ਼ੋਭਿਤ ਨੇ, ਪਰ ਅੰਦਰੋਂ ਕੀ ਆਵਾਜ਼ਾਂ ਆ ਰਹੀਆਂ ਨੇ ਬਿਆਨ ਕਰਨਾ ਮੁਸ਼ਕਲ ਹੈ। ਆਓ ਉਹ ਸੱਚਾਈ ਨੂੰ ਸਮਰਪਿਤ ਹੋਈ। ਜੇਠਾ ਜੀ ਨੂੰ ਰਾਮਦਾਸ ਜਦ ਗੁਰੂ ਬਣਾਇਆ, ਤੀਜੇ ਗੁਰ ਨੇ ਸੀਸ ਤੇ ਇਉਂ ਛਤਰ ਚੁਲਾਇਆ, ਜੀ ਚੁਲਾਇਆ ਚੌਥੇ ਸੋਢੀ ਪਾਤਸ਼ਾਹ ਇਉਂ ਆਖ ਸੁਣਾਈਆਂ, ਕੰਗਲੇ ਤਖਤ ਬਹਾ ਦਵੇ ਮੇਰਾ ਦਿਆ ਸਾਈਆਂ, ਹਾਂ ਜੀ ਸਾਈਆਂ। ਉਹ ਜਿਸ ਨੀਚ ਨੂੰ ਜੱਗ ਤੇ ਨਾ ਕੋਈ ਜਾਣੇ, ਤੇਰੀ ਸ਼ੋ ਨਾਲ ਦਾਤਿਆ ਅੱਜ ਗੱਦੀ ਮਾਣੇ, ਹਾਂ ਜੀ ਮਾਣੇ। ਫਰਸ਼ੋ ਅਰਸ਼ ਚੜਾ ਦਵੇ ਕਰ ਦੇ ਰੁਸ਼ਨਾਈਆਂ, ਕੰਗਲੇ ਤਖਤ ਬਹਾ ਦਵੇ ਮੇਰਾ ਦਿਆ ਸਾਈਆਂ, ਹਾਂ ਜੀ ਸਾਈਆਂ। ਹੋ ਰੁਲਦੇ ਫਿਰਦੇ ਅਨਾਥ ਨੂੰ, ਰੁਲਦੇ ਫਿਰਦੇ ਅਨਾਥ ਨੂੰ ਤੁਸਾਂ ਗਲ ਨਾਲ ਲਾਇਆ, ਕੱਖੋਂ ਹੌਲੇ ਜੀਵ ਨੂੰ ਤੁਸਾਂ ਲੱਖ ਬਣਾਇਆ, ਜੀ ਬਣਾਇਆ। ਮਿੰਟਾਂ ਦੇ ਵਿੱਚ ਕੱਟ ਦੇ ਜਨਮਾਂ ਦੀਆਂ ਫਾਈਆਂ, ਕੰਗਲੇ ਤਖਤ ਬਹਾ ਦਵੇ ਮੇਹਰਾ ਦਿਆ ਸਾਈਆਂ, ਹਾਂ ਜੀ ਸਾਈਆਂ। ਉਹ ਕੁੱਲ ਦੁਨੀਆ ਦੇ ਦਰਾਂ ਤੋਂ ਉੱਚਾ ਦਰ ਤੇਰਾ, ਸ਼ਰਨ ਆਏ ਨੂੰ ਪਾਲਦਾ ਸੁੱਚਾ ਕਰ ਤੇਰਾ, ਹਾਂ ਜੀ ਤੇਰਾ। ਕੰਗਲੇ ਤਖਤ ਬਹਾ ਦਵੇ ਮੇਹਰਾ ਦਿਆ ਸਾਈਆਂ, ਹਾਂ ਜੀ ਸਾਈਆਂ। ਉਹ ਪਾਪੀ ਕਪਟੀ ਦਰ ਤੇਰੇ ਵੀ ਆਵਣ ਜਿਹੜੇ, ਜਨਮ ਮਰਨ ਦੇ ਕੱਟ ਦੇ ਉਹਨਾਂ ਦੇ ਗੇੜੇ, ਹਾਂ ਜੀ ਗੇੜੇ। ਪਰ ਜੋ ਆਵੇ ਛੱਡ ਕੇ ਹੈਂਕੜ ਚ ਤਰਾਈਆਂ, ਕੰਗਲੇ ਤਖਤ ਬਹਾ ਦਵੇ ਮੇਹਰਾ ਦਿਆ ਸਾਈਆਂ, ਹਾਂ ਜੀ ਸਾਈਆਂ। ਉਹ ਸਭਲੀ ਸਾਂਝਾ ਲੰਗਰ ਹੈ ਵਿੱਥ ਵੱਟ ਮਕਾਉਂਦਾ, ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਸਭ ਨੂੰ ਗਲ ਲਾਉਂਦਾ, ਹਾਂ ਜੀ ਲਾਉਂਦਾ। ਕੁੱਲ ਦੁਨੀਆ ਦੀਆਂ ਰਹਿਮਤਾਂ ਤੇਰੇ ਦਰੋਂ ਪਾਈਆਂ, ਕੰਗਲੇ ਤਖਤ ਬਹਾ ਦਵੇ ਮੇਹਰਾ ਦਿਆ ਸਾਈਆਂ, ਹਾਂ ਜੀ ਸਾਈਆਂ। ਉਹ ਸਭ ਨੂੰ ਸ਼ਾਂਤੀ ਬਖਸ਼ਦਾ ਹੈ ਤੇਰਾ ਦਵਾਰਾ, ਸਭ
ਸ਼ਾਂਤੀ ਬਖਸ਼ਦਾ ਹੈ ਤੇਰਾ ਦਵਾਰਾ, ਸਰਬੱਤ ਭਲੇ ਲਈ ਗੂੰਜਦਾ ਤੇਰੇ ਕਰ ਨਾਰਾ, ਹਾਂਜੀ ਨਾਰਾ। ਤਾਹੀ ਸਿਜਦੇ ਕਰਦੀਆਂ ਤੈਨੂੰ ਬਾਦਸ਼ਾਹੀਆਂ, ਕੰਗਲੇ ਤਖਤ ਬਹਾ ਦਵੇਂ ਮਿਹਰਾਂ ਦੇ ਸਾਈਆਂ, ਹਾਂਜੀ ਸਾਈਆਂ। ਸਤ ਸੰਤੋਖ ਤੇ ਨਿਮਰਤਾ ਤੇਰੇ ਦਰ ਮਿਲਦੀ, ਮਹਿਕ ਚੰਦਨ ਦੇ ਗੁਣਾਂ ਦੀ ਤੇਰੇ ਘਰ ਖਿਲਦੀ, ਹਾਂਜੀ ਖਿਲਦੀ। ਖਿਲਿਆ ਤੇਰੀ ਮਿਹਰ ਨਾਲ, ਖਿਲਿਆ ਤੇਰੀ ਮਿਹਰ ਨਾਲ ਕਲੀਆਂ ਮੁਰਝਾਈਆਂ, ਕੰਗਲੇ ਤਖਤ ਬਹਾ ਦਵੇਂ ਮਿਹਰਾਂ ਦੇ ਸਾਈਆਂ, ਹਾਂਜੀ ਸਾਈਆਂ। ਇੰਨੀ ਕਹਿੰਦਿਆਂ ਝੁਕ ਗਏ ਚੌਥੇ ਗੁਰ ਸੋਢੀ, ਤੀਜੇ ਗੁਰ ਨੇ ਆਖਿਆ ਤੂੰ ਧਰਮ ਦਾ ਮੋਢੀ, ਹਾਂਜੀ ਮੋਢੀ। ਤਾਈਓ ਜੋਗੀ ਗੁਰਮੁਖਾਂ ਰਲਟਾਰਾਂ ਲਾਈਆਂ, ਕੰਗਲੇ ਤਖਤ ਬਹਾ ਦਵੇਂ ਮਿਹਰਾਂ ਦੇ ਸਾਈਆਂ, ਹਾਂਜੀ ਸਾਈਆਂ। ਗੁਰ ਪਰਮੇਸ਼ਰ ਏਕਾ ਜਾਣ, ਤਿੰਨਾਂ ਗੁਣਾਂ ਤੋਂ ਉੱਪਰ ਹੈ ਉਸ ਬ੍ਰਹਮ ਦੀ ਉਪਮਾ, ਤੇ ਕੋਈ ਦੁਨੀਆਂ ਵਿੱਚ ਉਪਮਾ ਦੁਨਿਆਵੀ ਮਨੁੱਖ ਨਹੀਂ ਕਰ ਸਕਦਾ। ਇਸ ਲਈ ਬਹੁਤ ਨੀਵੀਂ ਨੀਚ ਬਿਰਤੀ ਨਾਲ ਗੁਰੂ ਦੀ ਉਪਮਾ ਗਾਈ ਗਈ ਹੈ। ਸਮਰੱਥ ਸਤਿਗੁਰੂ ਭੁੱਲਾਂ ਦੀ ਮੁਆਫ਼ੀ ਬਖਸ਼ਿਸ਼ ਕਰੇ, ਅਤੇ ਗੁਰੂ ਸਰੂਪ ਸੰਗਤ ਵੀ ਅੱਗੇ ਲਈ ਅਸੀਸ ਬਖਸ਼ਿਸ਼ ਕਰੇ। ਭੁੱਲਾਂ ਦੀ ਮੁਆਫ਼ੀ ਮੰਗ ਰਹੇ ਹਾਂ। ਤੁਹਾਡੇ ਦਸਮ ਦਾਸ ਕਵੀਸ਼ਰ ਲਖਮੀਰ ਸਿੰਘ ਮਸਤ ਕਾਲਵਾਂ ਤਰਨ ਤਾਰਨ ਵਾਲਿਆਂ ਦਾ ਜੱਥਾ, ਜਸਵੰਤ ਸਿੰਘ ਕਰਮੂਵਾਲਾ ਅਤੇ ਨਿਸ਼ਾਨ ਸਿੰਘ ਮੱਲੀ, ਜਦੋਂ ਤੁਸੀਂ ਦੇਸ਼ ਵਿਦੇਸ਼ ਵਿੱਚ ਸਾਡਾ ਸਭ ਤੋਂ ਪੁਰਾਣਾ ਨੰਬਰ ਜਿਹੜਾ ਨੈੱਟ 'ਤੇ ਚੱਲਦਾ ਹੈ 98-152-93-984 'ਤੇ ਹੁਕਮ ਕਰਦੇ ਹੋ, ਦੁਨੀਆ ਭਰ ਵਿੱਚ ਜਿੱਥੇ ਦਾਤੇ ਨੇ ਅੰਝਾ ਲਿਖਿਆ ਤੁਹਾਡੇ ਦਰਸ਼ਨਦਾਰੇ ਕਰਦੇ ਹਾਂ। ਅੱਜ ਦੀ ਰਿਕਾਰਡਿੰਗ ਬਹੁਤ ਪੁਰਾਣੀ ਧਰਮ ਦੀ ਸੇਵਾ ਨਿਭਾਉਣ ਵਾਲੀ ਸਰਬ ਸਾਂਝੀ ਗੁਰਬਾਣੀ TPM ਵੱਲੋਂ ਕੀਤੀ ਗਈ ਹੈ। ਉਹਨਾਂ ਸੱਜਣਾਂ ਦਾ ਵੀ ਧੰਨਵਾਦ। ਆਗਿਆ ਬਖਸ਼ੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।